मुलाकात भी हो जा रही है और टाइम ही तुसी कड़ी जा रहे हो साडे लई। जैन जेड़ा जाट है ना मेरा पुत्र है जी, ते मैं दुनिया सारी वास्ते टाइम करना, तेरे वास्ते क्यों नहीं टाइम करना जी। मेहरबानी तुहाडी, ते मैं ते स्पेशल शुक्रिया अदा करांगा जी अपने छोटे भाई मुदसर दा भी, जिन्होंने जेड़ा ना तुहानू साडे जल्दी करीब करता, नहीं ते सानू टाइम लगना सी ताला खोल दे। खैर माशाल्लाह स्टेटस लाया मैं सुबह कि मैं उस्ताद दा शौक कराना है, ते लाइव आन लगिया। मैं ये गल कही है कि 200-250 बंदा जेड़ा ना वो नाल आएगा, ते तुसी यकीन करो तुहानू तो नहीं पता लेकिन मैनू इत्थे नजर आ रहा 200 कितने आ रहे हैं मुदसर आपके पास? 276 मतलब स्टिल बंदे नाल खड़े ने। जनाब सब नु मेरी तरफो जान मोहब्बत भरा जनाब सलाम, वालेकुम अल्लाह जिंदगी जान की तंदुरुस्ती देवे आमीन। ते इंशाल्लाह ताला मेरे को जो भी इलम है आज जैन ने ओ सारा कर लेना बाद जवाब पता हों जैन की माशाल्लाह अपनी इनी जानि के ज्यादा जानि के स्ट्रगल है। जैन ने माशाल्लाह अपने आप नु मुतारफ करवाया और बड़ी जल्दी कबूतरबाजी च एक नाम अपना जानि के पैदा किया। मेहरबानी खुश रखे। खैर कबूतरबाजी लाइए उस्ताद जी, कबूतर दे बेशुमार दोस्त आए ने जिन्होंने मतलब कबूतरां नू दसना शुरू किया हो, जिन्ना भी किसी नू नॉलेज है असी अच्छा बुरा तो चलो बाद दी गल है, ते दसना शुरू होए चलो कोई रोशनी बदनी दी है ना दी है जलना शुरू हो गया जी। लेकिन कबूतर परवरी दे विच उस्ताद जी जिहड़ियां बेसिक चीजा ने जिस तरह मतलब बंदा कहंदा कि ये प्लाजा फिर बनेगा पहले इहदियां नींहां मजबूत करो, इहनू इन्ना सरिया पाओ, इहनू इन्ना जमीन तो चुको जी। ते कबूतरबाजी दे विच बेसिक ब्लड लाइन तुसी केहड़ियां काउंट करदे हो जिहड़ी तुसी कहंदे हो कि अगर कबूतरबाजी करनी ते इह पंज बेसिक ब्लड लाइनां ने जिन्हां नू तुसी फॉलो करना जिन्हां नू तुसी अगे चलाना, ओह तुहाडी नज़र च केहड़ियां ने? देखो जी के हर जिहड़ी ब्लड लाइन है ना, हर ब्लड लाइन जैन चिट्टा कबूतर भी अपनी लाइन च आला क्वालिटी के कबूतर रहे ने, असी उड़ते देखे, असी दबाज उड़ते देखे, असी सुरखे उड़ते देखे, टैडी इमाम दिन कमगर डाबल तमाम कबूतर उड़ते देखे जी। अगे जड़ी लाइन है वो अपनी लाइन च किन्ना की जल के खड़ा है, अपनी फोन च किन्ना खड़ा है, ये तुसी भी देखना है। हूं एक कबूतर सफेद है तो अपनी लाइन च नहीं, अपनी ब्लड लाइन च नहीं, तो असि तो कोई नेकी की तौको नहीं कर सकते। लेकिन वो कबूतर लोग ने हूं सर्च ही जानि के लाल अखा के उत्ते अकैडी कबूतर उत्ते प्रॉपर कबूतर उत्ते ज्यादा लोगों ने फोकस किया 15-20 साल के जी। बाकी तमाम कबूतर पिछे चले गए जनाब, तो यह कबूतर आ गए सामने। ते जेड़ा टैडी कबूतर है, मामदीन कबूतर है, कमकर है, डड्डा वाला फिरोजपुरी है, इन्हां दे विच भी जैन हुण ए तो लैके ते डब्ल्यू तक कला सामने ओ अख तेरे को चाहिए कि ए कबूतर अपनी ब्लड लाइन च किन्ना यानि कि प्योरिटी है। जिस कबूतर दे अजा ओदी अख ओदा कुंदा ओदी दुम ओदी हर चीज अपनी जगह ते पूरी है ना, ते ओ कबूतर 100% अपनी ब्लड लाइन च खड़ा है, ठीक हो गया। हाँ जी बड़ी गल। अच्छा ब्लड एक वाइट हो गया, मतलब ब्लड वाइज तुहाडे कहने तो मुराद है कि जेड़ा कबूतर अपने अजा और अपने खून दे विच पूरा है वो काम कर सकता, जेड़ा ब्रूनी हिस्से च तमाम जिस तरह कबूतर बस देखते ने कि दुम का साइज छोटा हो, बंद यानि कि दुम हो, हड्डी जोड़ दा बड़ा यानि कि स्टिक हो, ठीक है ना, अख का नूर बड़ा अच्छा हो, अख चमकदार हो, कुंडे दी शेप बगल पूरी हो, ते समझ लो कि ओ कबूतर अपनी ब्लड लाइन च है हमेशा, एज आ उस कबूतर नु आणगे जेड़ा खूनी तौर ते पूरा आएगा। जिस कबूतर च खून दे विच थोड़ी सर भी डिस्टर्बेशन आई ना ते ओदे अजा हिल जाणगे,
ਜਿਸ ਤਰ੍ਹਾਂ ਹੁਣ ਅਸੀਂ ਇੱਕ ਚਾਰ ਦਾ ਸੀਮਿੰਟ ਦਾ ਅਸੀਂ ਰੇਤ ਦਾ ਮਸਾਲਾ ਬਣਾਉਂਦੇ ਹਾਂ, ਠੀਕ ਹੈ ਨਾ, ਅਗਰ ਅਸੀਂ ਰੇਤ ਦੀਆਂ ਅੱਠ ਜਾਣੀ ਕਿ ਕੜਾਹੀਆਂ ਪਾ ਦਿੱਤੀਆਂ ਤੇ ਸੀਮਿੰਟ ਦਾ ਪਾ ਦਿੱਤਾ ਨਾ ਇੱਕ, ਤੇ ਉਹ ਦੋ ਸਾਲ ਬਾਅਦ ਉਹ ਮਾਰ ਭੁਰਨੀ ਸ਼ੁਰੂ ਹੋ ਜਾਣੀ, ਭੁਰਨੀ ਸ਼ੁਰੂ ਹੋ ਜਾਣੀ, ਬਿਲਕੁਲ ਸਰ। ਅੱਛਾ ਸਾਹਿਬ ਜੀ, ਇੱਕ ਚੀਜ਼ ਹੈ, ਦੇਖੋ ਨਾ ਹੁਣ ਇੱਕ ਕਿਸੇ ਚੀਜ਼ ਦਾ ਮਿਆਰ ਹੁੰਦਾ ਤੇ ਲੋਕ ਉਹਦੇ ਪਿੱਛੇ ਚੜ ਜਾਂਦੇ ਨੇ। ਅਗਰ ਫਿਰੋਜ਼ਪੁਰੀ ਕਮੱਗਰ ਔਰ ਟੈਡੀ ਬਟੇਰੇ ਛੱਤ ਵਾਲੇ ਚੂਹੇ ਮੋਤੀਆਂ ਵਾਲੇ ਫਰਾਂਸੀ ਇਹ ਸਾਰੇ ਕਬੂਤਰਾਂ ਨੂੰ ਅਗਰ ਮਤਲਬ ਜਿੱਥੇ ਜਿੱਥੇ ਰਿਜ਼ਲਟ ਜਿਨ੍ਹਾਂ ਜਿਨ੍ਹਾਂ ਕੋਲ ਆ ਰਿਹਾ ਲੋਕ ਉਹ ਸਾਰੀ ਗੱਲ ਫਿਰ ਉਸੇ ਚੀਜ਼ ਨੂੰ ਹੀ ਜ਼ਿਆਦਾ ਬਣਾਉਣਾ ਸ਼ੁਰੂ ਕਰ ਦਿੰਦੇ। ਇਸ ਵਕਤ ਤੁਸੀਂ ਐਟ ਦੀ ਸਪੋਟ ਚੈਂਪੀਅਨ ਬਲੱਡ ਲਾਈਨ ਕਿਹਨਾਂ ਨੂੰ ਕੰਸੀਡਰ ਕਰ ਰਹੇ ਹੋ ਤੁਸੀਂ? ਮੈਂ ਟੈਡੀ ਕਮੱਗਰ ਤੇ ਟੈਡੀ ਵੀ ਜਿਹੜਾ ਨਾ ਇਹਦੇ ਪਿੱਛੇ ਦੀ ਕਮੱਗਰ ਤੇ ਇਹਨਾਂ ਸਾਰਿਆਂ ਦਾ ਮਗਰ ਜਿਹੜਾ ਨਾ ਕਬੂਤਰ ਫਿਰੋਜ਼ਪੁਰੀ। ਦੁਬਾਰਾ ਰਿਪੀਟ ਕਰਿਓ ਇਹ ਗੱਲ। ਇਮਾਮਦੀਨ ਵੀ ਕਮੱਗਰ ਹੈ, ਕਮੱਗਰ ਹੀ ਇਮਾਮਦੀਨ ਹੈ, ਠੀਕ ਹੈ। ਕਮੱਗਰ ਦਾ ਨਿੱਕ ਨੇਮ ਹੈ ਇਮਾਮਦੀਨ, ਅੱਛਾ, ਠੀਕ ਹੈ ਨਾ ਜੀ। ਇਹ ਕਬੂਤਰ ਬਹੁਤ ਦੇਰ ਪਹਿਲੇ ਜਿਹੜਾ ਇਮਾਮਦੀਨ ਕਬੂਤਰ ਸੀ ਇਹ ਮਰਾਦ ਦਾ ਕੋਟ ਇੱਕ ਕਬਰਸਤਾਨ ਸੀ ਉੱਥੇ ਇਹ ਕਬੂਤਰ ਕੱਟਿਆ ਫਿਰੋਜ਼ਪੁਰ ਚੋਂ ਆ ਕੇ, ਠੀਕ ਹੈ ਜੀ। ਉੱਥੇ ਜਿਸ ਬੰਦੇ ਨੇ ਕਬੂਤਰ ਪੜਿਆ ਉਹ ਗੋਰਕੰਦ ਸੀ, ਉਹਨਾਂ ਆਪਣੇ ਕਿਸੇ ਦੋਸਤ ਨੂੰ ਇਹ ਕਬੂਤਰ ਹੀ ਯਾਨੀ ਕਿ ਦਿੱਤਾ ਤੇ ਉਹਦੇ ਦੋਸਤ ਨੇ ਇਮਾਮਦੀਨ ਚੂੰਕਿ ਗੋਰਕੰਦ ਸੀ ਇਹ ਕਬੂਤਰਬਾਜ਼ ਕੋਈ ਨਹੀਂ ਸੀ, ਠੀਕ ਹੈ, ਉਹਦੇ ਨਿੱਕ ਨੇਮ ਤੋਂ ਇਸ ਕਬੂਤਰ ਦਾ ਨਾਮ ਆ ਗਿਆ ਇਮਾਮਦੀਨ। ਅੱਛਾ, ਬੇਸਿਸ ਇਹ ਕਬੂਤਰ ਕਮੱਗਰ ਸੀ, ਬੇਸਿਕ ਕਮੱਗਰ ਸੀ, ਹਾਂਜੀ। ਜਿਹੜਾ ਕਮੱਗਰ ਹੈ ਉਹ ਵੀ ਕਮੱਗਰ, ਜਿਹੜਾ ਟੈਡੀ ਕਬੂਤਰ ਹੈ ਉਹਦੇ ਪਿੱਛੇ ਵੀ ਕਮੱਗਰ ਹੀ ਯਾਨੀ ਕਿ ਖੜਾ, ਠੀਕ ਹੈ, ਤੇ ਇਹਨਾਂ ਤਿੰਨਾਂ ਦਾ ਮਗਰ ਫਿਰੋਜ਼ਪੁਰੀ ਖੜਾ। ਜ਼ਿੰਦਾਬਾਦ, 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 ਕਿਉਂਕਿ ਇਹ ਆਪਣੀ ਉਮਰ ਦੇ ਹਿੱਸੇ 'ਚ ਤਿੰਨੇ ਕਬੂਤਰ ਆਪਣੀ ਅੱਖਾਂ ਦੇ ਕਲਰ ਚੇਂਜ ਕਰ ਦਿੰਦੇ ਬੇਸ ਆ ਕੇ ਫਿਰ ਫਿਰੋਜ਼ਪੁਰੀ ਜਾ ਕੇ। ਸਹੀ ਗੱਲ ਹੈ, ਜਿਹੜਾ ਕਮੱਗਰ ਕਬੂਤਰ 7-8 ਸਾਲ ਤੇ ਜਾਂਦਾ ਉਹਦੀਆਂ ਵੀ ਅੱਖਾਂ ਦੇ ਵਿੱਚ ਨਜ਼ਰ ਆਉਣ ਲੱਗ ਪੈਂਦੇ, ਅੱਖਾਂ ਦੇ ਪਹਾੜ ਜ਼ਰੇ ਸਬਜ਼ਪਨ ਉਹਦੇ 'ਚ ਆਉਣਾ ਸ਼ੁਰੂ ਹੋ ਜਾਏਗਾ, ਉਹਦੇ 'ਚ ਡੋਰੇ ਕਲੀਅਰ ਹੋਣੇ ਸ਼ੁਰੂ ਹੋ ਜਾਏਗਾ। ਟੈਡੀ ਕਬੂਤਰ ਵੀ ਇਸ ਤਰ੍ਹਾਂ ਹੀ, ਹਾਂਜੀ ਬਿਲਕੁਲ, ਜਿਹੜੇ ਟੈਡੀ ਕਬੂਤਰ ਨੇ ਇਹ 3-4 ਸਾਲ ਬਾਅਦ ਬਿਲਕੁਲ ਫਿਰੋਜ਼ਪੁਰੀ ਹੋ ਜਾਂਦੇ, ਬਿਲਕੁਲ ਫਿਰੋਜ਼ਪੁਰੀ ਜੁੜੇ ਹੋ ਜਾਂਦੇ। ਔਰ ਉਸਤਾਦ ਜੀ, ਟੈਡੀ ਮੇਰੇ ਖਿਆਲ ਦੇ ਮੁਤਾਬਕ ਰਿਜ਼ਲਟ ਵੀ 3 ਜਗ੍ਹਾ ਤੇ ਉਹੀ ਦੇ ਰਿਹਾ ਜਿਹਦੇ ਪਿੱਛੇ ਫਿਰੋਜ਼ਪੁਰੀ ਸ਼ਾਮਲ ਹੈ। ਸਰ, ਜਿਸ ਕਬੂਤਰ ਦੇ ਵਿੱਚ ਜਿਹੜਾ ਟੈਂਪਰੇਚਰ ਦਾ ਕਬੂਤਰ ਹੈ, ਜਿਹੜਾ ਸਾਡੇ ਪਾਕਿਸਤਾਨ ਦੀ ਜਿਹੜੀ ਮੇਨ ਬਾਜ਼ੀ ਹੈ ਜਿਹੜੀ 28 ਮਈ ਤੋਂ ਸਟਾਰਟ ਹੁੰਦੀ ਹੈ, ਜਿਨ੍ਹਾਂ ਦੇ ਕੰਪੀਟੀਸ਼ਨ 7 ਬਾਜ਼ੀਆਂ ਤੇ 11 ਬਾਜ਼ੀਆਂ ਤੇ ਮੁਹਿਤ ਨੇ, ਉਹਨਾਂ ਜਿਹਨਾਂ ਦੇ ਵਿੱਚ ਜਿਹੜੇ ਕਬੂਤਰ ਵੀ ਕੰਪੀਟੀਸ਼ਨ 'ਚ ਲਾਸਟ ਟਾਈਮ ਕਰਦੇ ਨੇ, ਅੱਛੇ ਕਬੂਤਰ ਉੱਡਦੇ ਨੇ, ਉਹ ਸਾਰੇ ਕਬੂਤਰਾਂ ਦੇ ਵਿੱਚ ਫਿਰੋਜ਼ਪੁਰੀ ਪਰ ਹੋਏਗਾ ਤੇ ਜ਼ੈਨੋ ਸ਼ਾਮ ਕਰਨਗੇ। ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਅੱਛਾ ਉਸਤਾਦ ਜੀ, ਤੁਸੀਂ ਗੱਲ ਕਰ ਰਹੇ ਸੀ ਕਿ ਅੱਖ ਦੇ ਵਿੱਚ ਚਮਕ ਹੋਣੀ ਚਾਹੀਦੀ ਜੀ ਜੀ। ਅੱਛਾ, ਇਸ ਚਮਕ ਦੇ ਅਗਰ ਤੁਸੀਂ 2-4 ਫੰਕਸ਼ਨ ਦੱਸ ਦਿਓ, ਚਮਕ ਕਿਉਂ ਹੋਣੀ ਚਾਹੀਦੀ ਔਰ ਇਸ ਚਮਕ ਦਾ ਫੰਕਸ਼ਨ ਕੀ ਹੈ? ਦੇਖੋ, ਅਗਰ ਇਹ ਕਾਲੀ ਹੈ ਤੇ ਫਿਰ ਕੀ ਹੈ, ਅਗਰ ਇਹ ਚਮਕ ਹੈ ਤੇ ਫਿਰ ਕੀ? ਦੇਖੋ ਜੀ, ਜਿਹੜੀ ਬਲੈਕ ਹੈ ਨਾ ਅੱਖ, ਹਾਂਜੀ, ਉਹ ਬਲੈਕ ਅੱਖ ਐਵੇਂ ਨਹੀਂ ਹੋਈ, ਉਹ ਆਪਸ ਚ ਕਬੂਤਰ ਇਨ ਬਰੀਡ ਹੋ ਕੇ ਨਾ ਜੀ ਜੀ ਇਨ ਬਰੀਡ ਨੂੰ ਜ਼ੈਨ ਅਸੀਂ ਕਬੂਤਰ ਬਾਜ਼ ਪਰਵਰ ਜਿਸ ਵੀ ਜਿਸ ਜਿਹੜਾ ਬੰਦਾ ਫਾਰਮਿੰਗ ਕਰ ਰਿਹਾ ਜਾਂ ਬਰੀਡਰ ਮੈਨ ਹੈ ਜੀ, ਉਹ ਜਦੋਂ ਇਨ ਬਰੀਡ ਚ ਜਾਂਦਾ ਨਾ ਤੇ ਉਹਨੂੰ ਪਤਾ ਲੱਗ ਜਾਂਦਾ ਕਿ ਮੇਰੀ ਜਿਹੜੀ ਰੈੱਡ ਰੈੱਡ ਬੱਤੀ ਨਾ ਬਲਣੀ ਸ਼ੁਰੂ ਹੋ ਗਈ, ਠੀਕ। ਜਦੋਂ ਅਸੀਂ ਟੈਡੀ ਕਬੂਤਰ ਨੂੰ ਟੈਡੀ ਨਾਲ ਲਾਣਾ ਨਾ, ਇਹਨਾਂ ਨੇ ਵੀ ਇਹਨਾਂ ਦੇ ਵੀ ਅੱਖਾਂ ਦੇ ਫੋਕਸ ਨਾਲ ਡੈਡ ਹੋਣੇ ਸ਼ੁਰੂ ਹੋ ਜਾਣੇ, ਇਹਨਾਂ ਦੀ ਵੀ ਅੱਖਾਂ ਚ ਉਹ ਸ਼ਾਈਨ ਨਹੀਂ ਰਹਿਣੀ, ਉਹ ਡੋਰੇ ਨਾਲ ਉੱਡਣੇ ਸ਼ੁਰੂ ਹੋ ਜਾਣੇ ਨੇ, ਠੀਕ ਹੈ ਜੀ। ਜਿਹੜਾ ਬਟੇਰਾ ਦੂਸਰੀ ਤੁਸੀਂ ਕਹਿੰਦੇ ਜਿਹੜੇ ਅੱਖਾਂ ਧੋ ਜਾਂਦੇ ਨੇ ਕਾਲੀਆਂ, ਉਹ ਜਦੋਂ ਇਹ ਕਾਲੇ ਡਾਟਸ ਦੇ ਕਬੂਤਰ ਜਿਹਨਾਂ ਝਲਕੀ ਸਾਰੀ ਸਫੇਦੀ ਹੈ ਲੇਕਿਨ ਕਾਲੇ ਡਾਟਸ ਉਹਨਾਂ 'ਚ ਜ਼ਿਆਦਾ ਕਲੀਅਰ ਨੇ, ਉਹ ਜਦੋਂ ਅਸੀਂ ਆਪਸ 'ਚ ਲਾਉਂਦੇ ਤੇ ਬਿਲਕੁਲ ਅੱਖ ਡਾਰਕ ਜਾਣੀ ਕਿ ਬਲੈਕ ਹੋ ਜਾਂਦੀ ਹੈ, ਹਨੇਰਾ ਪੈ ਜਾਂਦਾ। ਦੇਖੋ, ਰਾਤ ਨੂੰ ਜਦੋਂ ਅਸੀਂ ਨਿਕਲਦੇ ਹਾਂ ਬਾਹਰ ਕਿਤੇ ਖੇਤਾਂ 'ਚ ਜਾਂਦੇ ਹਾਂ ਤੇ ਅਸੀਂ ਟਾਰਚ ਕਿਉਂ ਫੜਨੇ ਹਾਂ? ਨਜ਼ਰ ਆਏ, ਨਜ਼ਰ ਹਨੇਰਾ ਹੋ ਜਾਂਦਾ। ਜਿਨ੍ਹਾਂ ਕਬੂਤਰਾਂ ਦੀਆਂ ਅੱਖਾਂ 'ਚ ਇਹ ਆਪਸ 'ਚ ਲਾ ਕੇ ਕਾਲੀਆਂ ਜਾਣੀ ਕਿ ਹੋ ਜਾਂਦੀਆਂ ਜਾਂ ਚਮਕ ਮੁੱਕ ਜਾਂਦੀ ਨਾ, ਉਹਨਾਂ ਨੂੰ ਦਿਨੇ ਵੀ ਘੱਟ ਜਾਣੀ ਕਿ ਆਉਂਦਾ ਨਜ਼ਰ। ਅੱਛਾ, ਹਾਂਜੀ, ਸਮਝ ਲਓ ਕਿ ਕਬੂਤਰਾਂ 'ਚ ਉੱਲੂ ਨੇ, ਬਿਲਕੁਲ ਸਹੀ। ਅੱਛਾ ਸਾਹਿਬ ਜੀ, ਕਈ ਐਕਸਪੀਰੀਅੰਸ ਐਸਾ ਹੋਇਆ ਕਿ ਕਾਲੀਆਂ ਅੱਖਾਂ ਦੇ ਕਬੂਤਰ ਰਾਤ ਨੂੰ ਬੈਠੇ ਨੇ, ਹਾਂਜੀ, ਇਹਦੇ ਪਿੱਛੇ ਤੁਸੀਂ ਇਸ ਗੱਲ ਦੇ ਪਿੱਛੇ ਕੀ ਕਹਿੰਦੇ? ਸਾਰੀ ਗੱਲ, ਸਾਡੇ ਦੋਸਤ ਭਾਈ ਨੇ ਨਾ ਜਿਸ ਤਰ੍ਹਾਂ ਮਤਲਬ 513 ਬੰਦੇ ਸਾਡੇ ਨਾਲ ਇਸ ਟਾਈਮ ਖੜੇ ਨੇ, ਅਗਰ ਅਸੀਂ ਕਿਸੇ ਨੂੰ ਕਹੀਏ ਨਾ ਕਿ ਫੈਸਲਾਬਾਦ ਤੋਂ ਲਾਹੌਰ ਜਿਹੜਾ ਉਹ 150 ਕਿਲੋਮੀਟਰ 130 ਕਿਲੋਮੀਟਰ ਹੈ,
तो वो नाल ही विच को बंदे ऐसे भी होंगे जेडे कहेंगे नहीं 130 नहीं है ये 90 किलोमीटर है जाके देखो मैं छेती पहुंच गया। वो ये नहीं देखेंगे कि बंदा दस रहा है भले की गल नेकी की गल दस रहा अच्छाई की गल दस रहा असीं इहनूं फॉलो करिए जिहड़ियां चीज़ां दा सानूं पता वो तो पता जिहड़ियां नवीं मिल रही उन्हूं नाल मिलाइए तो अगे वधीए। कालियां अखां दे भी कबूतर किसी भी ब्लड दे मतलब लाल अखां दे खास कर कबूतर कालियां अखां दे नेरे दे विच बैठदे ने। देखो जी असीं सियालकोटी कबूतर देखे ने उन्हां दीआं अखां असीं वाइट वेखियां चांदी अखां दे कबूतर वेखे ने डोरेदार जन के अखां दे कबूतर सन चमकदार अखां दे कबूतर सन ते ओह कबूतरां दा शाम तक रिजल्ट सी शाम तक रिजल्ट सी जदों जैन ओह आपस च असीं ला के मेरे को इक जोड़ा आ गया मैनूं जैन ने इक बहुत अच्छा जोड़ा जोड़ा देता बटेरा देता या चूहा देता तो मैं ओदे ते फोकस कर लिता कि उस्ताद जैन ने मैनूं जोड़ा दिता ते रिजल्ट ओदा आया सी। ਉਹ ਜਦੋਂ ਅਸੀਂ ਇੱਕ ਪੀੜੀ ਉਹਦੇ ਬੱਚੇ ਕਢਾਏ ਦੂਸਰੀ ਪੀੜੀ ਕਢਾਏ ਤੇ ਉਹਨਾਂ ਦੇ ਉੱਤੇ ਨਾ ਉਹਨਾਂ ਦੀ ਅੱਖਾਂ 'ਚ ਡਾਰਕ ਪਨ ਆ ਗਿਆ ਜ਼ਿਆਦਾ ਯਾਨੀ ਕਿ ਬਲੈਕ ਹੋ ਗਈਆਂ ਤੇ ਜਿਹੜੀਆਂ ਜ਼ਿਆਦਾ ਬਲੈਕ ਹੋ ਗਈਆਂ ਉਹ ਅਸੀਂ ਆਪਣੀ ਪੂਰੀ ਜ਼ਿੰਦਗੀ 'ਚ ਜੇਠ ਦੇ ਵਿੱਚ ਛਾਂ ਪੈਂਦੇ ਨਹੀਂ ਵੇਖੇ ਸਹੀ ਹਾਂਜੀ ਬੜੀ ਗੱਲ ਤੇ ਜੇ ਕੋਈ ਇਹ ਲਫ਼ਜ਼ ਯਾਨੀ ਕਿ ਲੱਗਿਆ ਨਾ ਕਹਿਣ ਤੇ ਉਹਦੇ ਘਰ ਹੀ ਬੈਠਾ ਹੋਣਾ ਜੰਗਲ 'ਚ ਮੋਰ ਨੱਚਦਾ ਨਾ ਜੀ ਸਮਝਦੇ ਗੱਲ ਉਹ ਜੰਗਲਾਂ ਲਈ ਵੇਖਦੇ ਨੇ ਬਿਲਕੁਲ ਸਹੀ ਮੋਰ ਸ਼ਹਿਰ 'ਚ ਜਦੋਂ ਨਾ ਨੱਚਦਾ ਸਾਰਾ ਜੱਗ ਜੱਗ ਵੇਖਦਾ ਸਮਝਦੇ ਗੱਲ ਤੇ ਜੇ ਕਿਸੇ ਨੇ ਮੋਰ ਆਪਣੇ ਘਰ 'ਚ ਆਇਆ ਤੇ ਉਹਨੇ ਇਕੱਲੇ ਨੇ ਵੇਖਿਆ ਸਹੀ ਸਮਝਦੇ ਗੱਲ ਜਦੋਂ ਅਗਲੇ ਸਟੈਂਪਾਂ ਫੜ ਕੇ ਤੇ ਨਾਲ ਤਿੰਨ ਬੰਦੇ ਨਾਲ ਲੈ ਕੇ 10 ਸ਼ਰੀਕ ਵੀ ਆ ਕੇ ਬਹਿੰਦੇ ਨਾ ਜੀ ਉਦੋਂ ਜਦੋਂ ਮੋਰ ਲੱਗਦੀ ਹੈ ਨਾ ਉਦੋਂ ਤੇ ਚਮਕਦਾਰ ਅੱਖਾਂ ਦੇ ਵੀ ਜਾਨਵੀ ਚਾਨਣ ਨੂੰ ਕਹਿੰਦੇ इस तरह ही खैर चलो साडा मकसद ते उस्ताद जी इस्लाह करना ना साडा मकसद किसे नू हर्ट करना नहीं नहीं हर्ट नहीं मैं जेडी गल्ला जेडियां मेरे तुसी अपना प्रैक्टिकल कर रहे जी तुसी प्रैक्टिकल कर रहे अच्छा उस्ताद जी अगर अगर देखो ना हुण अज असीं बैठे होए आ इक तजर्बाकार बंदे को चमक अख दी चंगी अख ब्राइट होनी चंगी और चैंपियन कबूतरां दीआं अपना जिहड़ियां अखां ओह भी वाइट हुंदियां सफेद अखां ओह साजी जिस तरह हुण मतलब लाल अखां दे कबूतर ने उहनां दीआं जमीनां सफेद ने ते किस तरह जोड़ा लाना चाहिए कि बच्चियां दीआं अखां 'च चमक खत्म ना होवे और नेरे 'च कारवड़न जाया ना होण। देखो जी जिहड़ी वाइट ते उहदे जिहड़ा उत्ते आ ना जाने के लाल जाने के डोरा तुहानूं इक हथ उहदे नाल वाइट अख अच्छा जी इक हथ लाल अख ਇਹ ਤੁਹਾਨੂੰ ਐਡ ਤੁਸੀਂ ਇੱਕ ਕਰੋਗੇ ਤੇ ਤੁਹਾਡੀ ਉਸ ਅੱਖ ਦੇ ਵਿੱਚ ਜਿਹੜੀ ਥੱਲੜੀ ਜਿਹੜੀ ਗਰਾਉਂਡ ਹੈ ਵਾਈਟ ਉੱਤੇ ਆ ਗਿਆ ਲਾਲ ਡੋਰਾ ਇਹ ਨਹੀਂ ਹੋਏਗਾ ਖਤਮ ਹੋਏਗਾ ਜਦੋਂ ਤੁਸੀਂ ਵੀ ਉਹਨਾਂ ਦੋਨਾਂ ਅੱਖਾਂ ਨੂੰ ਫੇਰ ਕਰੋਗੇ ਨਾ ਐਡ ਜੀ ਉਹ ਪੂਰੀ ਅੱਖ ਹੀ ਜਾਣੀ ਕਿ ਨਾ ਲਾਲ ਹੋ ਜਾਏਗੀ ਠੀਕ ਠੀਕ ਇੱਕ ਟਾਈਮ ਆਏਗਾ ਉਹ ਪੂਰੀ ਜਿਹੜੀ ਉੱਤੇ ਥੱਲੜੀ ਦੀ ਗਰਾਉਂਡ ਹੈ ਵਾਈਟ ਉਹ ਜਾਣੀ ਕਿ ਖਤਮ ਹੋ ਜਾਏਗੀ ਲੇਕਿਨ ਜਿਹੜਾ ਕਾਲਾ ਜਿਹੜਾ ਨੂਰ ਹੈ ਨਾ ਜਿਹੜਾ ਉਸ ਕਬੂਤਰ ਦਾ ਕਾਲਾ ਨੂਰ ਹੈ ਉਹ ਜ਼ੈਨ ਬਿਲਕੁਲ ਗੁਲਾਈ ਚ ਹੋਵੇ ਔਰ ਜਿਹੜਾ ਬਰੀਡ ਵਾਲਾ ਕਬੂਤਰ ਹੈ ਉਹਦਾ ਸੈਂਟਰ ਚ ਹੋਵੇ ਔਰ ਜਿਹੜਾ ਉਹਦਾ ਨੂਰ ਜਿਹੜਾ ਬਲੈਕ ਹੈ ਉਹ ਬਿਲਕੁਲ ਡਾਰਕ ਬਲੈਕ ਹੋਵੇ ਮੈਂ ਉਸ ਕਬੂਤਰ ਨੂੰ ਤੰਗ ਕਰਨਾ ਜਿਹਦਾ ਡੋਰਾ ਡਾਰਕ ਬਲੈਕ ਹੈ ਸਾਜੀ ਕੱਖ ਦੇ ਵਿੱਚ ਤੁਸੀਂ ਇੱਕ ਅਕਸਰ ਫਿਕਰਾ ਬੋਲਦੇ ਹੋ ਰਿਚਨੈਸ ਰਿਚਨੈਸ ਹਾਂਜੀ ਇਹ ਥੋੜੀ ਜਿਹੀ ਐਕਸਪਲੇਨ ਕਰੋ ਅੱਖ ਦੇ ਵਿੱਚ ਅਗਰ ਕਿਸੇ ਦੋਸਤ ਨੇ ਰਿਚਨੈਸ ਦੇਖਣੀ ਹੋਵੇ ਤਾਂ ਉਹ ਕਿਸ ਤਰ੍ਹਾਂ ਦੇਖ ਸਕਦਾ ਔਰ ਉਹ ਜਿਹੜਾ ਬਲੈਕ ਹੈ ਨਾ ਉਹਦਾ ਯਾਨੀ ਕਿ ਡੋਰਾ ਉਹਦੇ ਅੱਗੇ ਸਿਲਵਰ ਦੀ ਯਾਨੀ ਕਿ ਤਾਰ ਆਏਗੀ ਉਹਦੇ ਰਾਊਂਡ ਅਬਾਊਟ ਇੱਕ ਪੂਰਾ ਯਾਨੀ ਕਿ ਆਏਗਾ ਯਾਨੀ ਕਿ ਡੋਰਾ ਕੁਛ ਕਬੂਤਰਾਂ ਦੇ ਡੋਰੇ ਆਉਂਦੇ ਨੇ ਇਸ ਤਰ੍ਹਾਂ ਚਾਲ ਯਾਨੀ ਕਿ ਚਾਲ ਚਾਲਦਾਰ ਦੇ ਲੰਬਾਈ ਚ ਕੁਛ ਕਬੂਤਰਾਂ ਦੇ ਡੋਰੇ ਆਉਂਦੇ ਨੇ ਲੰਬਾਈ ਚ ਇਸ ਤਰ੍ਹਾਂ ਜੀ ਜਿਹਦੇ ਡੋਰੇ ਇਸ ਤਰ੍ਹਾਂ ਲੰਬਾਈ ਚ ਆਣਗੇ ਨਾ ਜ਼ੈਨ ਭਾਈ ਜੀ ਰਿਚਨੈਸ ਵਾਲਾ ਮੈਂ ਜਿਹੜਾ ਡੋਰਾ ਉਹਨੂੰ ਗਿਣਨਾ ਤੇ ਜਾਂ ਉਤਲੀ ਜਿਹੜੀ ਉਹਦੀ ਗਰਾਉਂਡ ਜਿੱਥੇ ਪਲਕ ਦੇ ਨਾਲ ਹੈ ਜੀ ਉਹਦੇ ਉੱਤੇ ਜਿਹੜਾ ਬਲੈਕ ਡੋਰਾ ਜਾਂ ਸਬਜ਼ ਡੋਰਾ ਉਹ ਉਸ ਅੱਖ ਨੂੰ ਕਵਰ ਕਰ ਰਿਹਾ ਉਹਦੀ ਯਾਨੀ ਕਿ ਹਰ ਤਰ੍ਹਾਂ ਦੀ ਜਿਹੜੀ ਖਰਾਬੀ ਅੱਖ ਚ ਆਉਣ ਦੀ ਕੋਸ਼ਿਸ਼ ਹੁੰਦੀ ਨਾ ਉਤਲਾ ਪੂਰਾ ਡੋਰਾ ਉਹਦਾ ਮੁਕੰਮਲ ਹੋਣਾ ਜੀ ਉਹ ਕਿਤੋਂ ਵੀ ਟੁੱਟਿਆ ਨਾ ਹੋਵੇ ਉਹ ਪੂਰਾ ਉੱਤੇ ਕਵਰ ਕਰੇ ਰਿਚਨੈਸ ਅੱਖ ਵਾਲੀ ਉਹ ਰਿਚਨੈਸ ਜਿਹਨੂੰ ਮੈਂ ਕਹਿੰਦਾ ਉਹ ਉਸ ਕਬੂਤਰ ਉਸਾ ਜੀ ਮੈਂ ਇੱਕ ਚੀਜ਼ ਨੋਟ ਕੀਤੀ ਮੇਰਾ ਵੀ 2004 ਤੋਂ 2021 ਆ ਗਿਆ 15-16 ਸਾਲ ਦਾ ਐਕਸਪੀਰੀਅੰਸ ਆ ਮੈਂ ਇਹ ਚੀਜ਼ ਦੇਖੀ ਚੈਂਪੀਅਨ ਕਬੂਤਰ ਉਹ ਹੁੰਦਾ ਜਿਹੜਾ ਉੱਠ ਕੇ ਡੁਬਾਈ ਕਰਦਾ ਜਿਹੜਾ ਸਾਰਿਆਂ ਨੂੰ ਥੱਲੇ ਛੱਡ ਕੇ ਨਿਕਲ ਜਾਂਦਾ ਔਰ ਪੂਰਾ ਟਾਈਮ ਉੱਤੇ ਕਰਕੇ ਨਿਕਲਦਾ ਸ਼ਾਮ ਨੂੰ 5 ਵਜੇ ਨਿਕਲਦਾ ਤੇ ਫਿਰ ਥੱਲੇ ਫਿਰਦਾ 10-15-20 ਮਿੰਟ ਅੱਧਾ ਘੰਟਾ ਤੇ ਉਹ ਬਹਿ ਜਾਂਦਾ ਕਬੂਤਰ ਦੀ ਗਹਿਰਾਈ ਦਾ ਤਲਕ ਜਿਸਮ ਦੇ ਕਿੰਨਾ ਅਜ਼ਾਵਾਂ ਦੇ ਨਾਲ ਤੁਸੀਂ ਗਿਣਦੇ ਹੋ ਉਹ ਹੱਡੀ ਜੋੜ ਪਰ ਹੱਡੀ ਜੋੜ ਪਰ ਜੋੜ ਔਰ ਪਰ ਸਭ ਤੋਂ ਪਹਿਲੇ ਪਾਰਾਂ ਅਸੀਂ ਅਗਰ ਆਉਂਦੇ ਹਾਂ ਕਿ ਗਹਿਰਾਈ ਦਾ ਤਲਕ ਕਿੰਨਾ ਪਰਾਂ ਦੇ ਨਾਲ ਹੈ ਕਿੰਨਾ ਪਰਾਂ ਦੇ ਵਿੱਚ ਕਬੂਤਰਾਂ ਦੀ ਗਹਿਰਾਈ ਹੈ ਉਹ ਅਸੀਂ ਉਹਨਾਂ ਨੂੰ ਚਰਗ ਪਰ ਕਹਿੰਦੇ ਅੱਛਾ ਜੀ ਹਾਂਜੀ ਉਹ ਚਰਗ ਪਰ ਮੈਂ ਦੱਸਿਆ ਜੇ
ਤੁਸੀਂ ਦੁਬਾਰਾ ਰਿਪੀਟ ਕਰਨਾ ਚਾਹੁੰਦੇ ਹੋ ਮੈਂ ਉਹ ਰਿਪੀਟ ਕਰ ਸਕਦਾ ਠੀਕ ਹੈ ਉਹ ਚਲੋ ਅਸੀਂ ਕਬੂਤਰ ਜਦੋਂ ਦਿਖਾਵਾਂਗੇ ਫਿਰ ਉਸ ਵਕਤ ਮਤਲਬ ਉਹਦਾ ਸ਼ੌਕ ਕਰਾ ਦਿਆਂਗੇ ਕਿ ਇਹ ਪਰ ਜਿਹੜਾ ਹੈ ਉਹ ਪਰ ਜਿਹੜਾ ਗਹਿਰਾਈ ਜ਼ਿਆਦਾ ਕਰ ਚਲੋ ਜਿਹੜਾ ਪਰ ਹੁੰਦਾ ਨਾ ਜੈਨ ਜੀ ਉਹ ਬਾਹਰਲਾ ਕੁੰਦਾ ਸਟੇਟ ਹੋਏਗਾ ਠੀਕ ਹੈ ਸਟੇਟ ਹੋਣ ਤੋਂ ਬਾਅਦ ਅੰਦਰਲੇ ਪਾਸੇ ਕਰਬ ਖਾਏਗਾ ਅੰਦਰਲੇ ਪਾਸੇ ਆਏਗਾ ਅੰਦਰਲੇ ਪਾਸੇ ਆ ਕੇ ਤੇ ਫਿਰ ਉਤਲਾ ਜਿਹੜਾ ਉਹਦਾ ਹਿੱਸਾ ਨਾ ਹਾਂਜੀ ਜਿਹੜਾ ਇਹਨਾਂ ਸਾਰਾ ਉਹ ਫਿਰ ਬਾਬਾ ਬਾਹਰ ਨਿਕਲੇ थोड़ा जा बाहर निकलेगा ओनू असि चरक पर कहने ओ कबूतर तीसरे आसमान दे कबूतर ने बहुत ज्यादा गहराई करना अच्छा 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 माशाल्लाह बशर याद नीचे से ना वो चार्जर ला के ना सैमसंग वाला जो कल लगाया था वो डिवाइस को वैसे ही लगा दो मैंने कहा एहतियातन चलती रहे बंद ना फिर हो जाए ना अच्छा जी उस्ताद जी ये थे पर दा सिलसिला हो गया और अख दे विच कबूतर दी मतलब देखना होवे कि डुब के उड़न वाला ते अख किस तरह मतलब अख दा की साइन तुसीं कहंदे हो ਉਹ ਜਿਹੜਾ ਨਾ ਕਬੂਤਰ ਦਾ ਜਿਹੜਾ ਬੜਾ ਗਰਾਈ ਕਰਨ ਵਾਲੇ ਕਬੂਤਰ ਨਾ ਉਹਨਾਂ ਦੇ ਇਹ ਜਿਹੜੀ ਅੱਖ ਹੈ ਨਾ ਜਿੱਥੋਂ ਵਾਈਟ ਅੱਖ ਹੋਏਗੀ ਪਹਿਲੇ ਡੋਰਾ ਆਏਗਾ ਅੱਗੇ ਆਏਗੀ ਵਾਈਟ ਅੱਖ ਠੀਕ ਹੈ ਉਹਦੇ ਉੱਤੇ ਹਲਕਾ ਜਿਹਾ ਨਾ ਗੁਲਾਬੀ ਯਾਨੀ ਕਿ ਆਣਗੇ ਡੋਰੇ ਥੋੜੇ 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 ਉਹ ਇੰਜ ਹੋ ਗਏ ਸੋ ਉੱਤੇ ਕਿਸੇ ਨੇ ਪੇਂਟ ਕੀ ਕੀਤਾ ਹੈ ਉਹ ਵੱਖਰਾ ਪੇਂਟ ਨਜ਼ਰ ਆਏ ਠੀਕ ਜ਼ਮੀਨ ਸਫੈਦ ਹੋਏਗੀ ਉਹਦੀ ਜ਼ਮੀਨ ਉਹਦੀ ਹੋਏਗੀ ਵਾਈਟ ਹੋਏਗੀ ਉਹ ਉਤਲਾ ਜਿਹੜਾ ਡੋਰਾ ਨਾ ਵਾਈਟ ਜਿਹੜਾ ਰੈੱਡ ਹੈ ਕਿਰਮਚੀ ਕਲਰ ਪਿੰਕ ਕਲਰ ਉਹ ਉੱਤੇ ਵੱਖਰਾ ਹੋਏਗਾ ਉਹ ਕਬੂਤਰ ਜਿਹੜੇ ਨਾ ਜਿਹਨਾਂ ਉਹਨਾਂ ਦੇ ਨਾਲ ਉਹ ਕੁੰਦਾ ਹੋਵੇ ਤੇ ਉਹ ਅੱਖਾਂ ਉਹ ਕਬੂਤਰ ਤੀਸਰੇ ਸਮਾਨ ਦੇ ਕਬੂਤਰ ਨੇ ਔਰ ਉਸਤਾਦ ਅਕਰਮ ਅਕੀ ਉਹਨਾਂ ਨੂੰ ਇਮਾਨਦਾਰ ਕਬੂਤਰ ਜਿੰਦੇ ਇਮਾਨਦਾਰ ਜੋੜ ਨੂੰ ਤੁਸੀਂ ਕੀ ਕੰਸੀਡਰ ਕਰਦੇ ਹੋ ਸਾਹ ਜੀ ਕੋਈ ਖੁੱਲੇ ਜੋੜ ਵੀ ਸ਼ਾਮ ਨੂੰ ਬਹਿੰਦੇ ਨੇ ਤੰਗ ਵਾਲੇ ਵੀ ਬਹਿੰਦੇ ਨੇ ਜਿਹੜਾ ਤੁਹਾਡੀ ਨਜ਼ਰ ਤੁਹਾਡਾ ਐਕਸਪੀਰੀਅੰਸ ਤੁਹਾਡਾ ਫੇਵਰਟ ਜੋੜ ਹੈ ਉਹ ਕਿਹੜਾ ਮੈਂ ਤੇ ਬੰਦ ਜੋੜ ਹੀ ਯਾਨੀ ਕਿ ਪਸੰਦ ਕਰਨਾ ਜਿਹਨਾਂ ਜਿਹੜਾ ਜੋੜ ਹੈ ਇਸ ਤਰ੍ਹਾਂ ਜਾ ਕੇ ਤੇ ਇਸ ਤਰ੍ਹਾਂ ਆਪਸ ਵਿੱਚ ਜਾ ਕੇ ਮਿਲੇ ਠੀਕ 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 ਇਸ ਤਰ੍ਹਾਂ ਜਾ ਕੇ ਮਿਲੇ ਜੋ ਹੂੰ ਥੋੜਾ ਸਾਰਾ ਇੱਥੇ ਵੀ ਹੋਵੇ ਤੇ ਕੋਈ ਗੱਲ ਨਹੀਂ ਠੀਕ ਲੇਕਿਨ ਇਹਦਾ ਇੰਜ ਹੋਣਾ ਜ਼ਰੂਰੀ ਹੈ ਇਸ ਤਰ੍ਹਾਂ ਔਰ ਇਹ ਜਿਹੜਾ ਇਹ ਜਿਹੜੀ ਸੀਨੇ ਦੀ ਹੱਡੀ ਤੇ ਇਹ ਵਾਲਾ ਜੋੜ ਜਦੋਂ ਜਿਹੜਾ ਸੈਂਟਰ ਉਹਨਾਂ ਦਾ ਆਉਂਦਾ ਨਾ ਦੋਨਾਂ ਦਾ ਜੀ ਇਹ ਥੋੜਾ ਸਾਰਾ ਲੰਬਾ ਹੋਵੇ ਜਿਸ ਕਬੂਤਰ ਨੇ ਪ੍ਰਵਾਦੀ ਕਬੂਤਰ ਜੀ ਉਹਦਾ ਜੋੜ ਤੋਂ ਲੈ ਕੇ ਸੀਨੀਅਰ ਨੇ ਜਿਹੜੀ ਸ਼ੇਪ ਇਹਦਾ ਥੋੜੀ ਸਾਰੀ ਲੰਬੀ ਹੋਵੇ ਲੇਕਿਨ ਹੋਵੇ ਉਹ ਤੋਂ ਮਸਲ ਵਾਲੀ ਭਰੀ ਬੰਦ ਹੋਵੇ ਵਾਹ ਠੀਕ ਹੈ ਜੀ ਠੀਕ ਇਹ ਜਿਹੜਾ ਨਾ ਇਹਨਾਂ 'ਚ ਦੋਨਾਂ ਦੇ ਵਿੱਚ ਡਿਸਟੈਂਸ ਨਹੀਂ ਹੋਣਾ ਚਾਹੀਦਾ ਇਹ ਦੋਨੋਂ ਜਿਹੜੇ ਮਸਲ ਨਾ ਇਹ ਜਿਹੜੇ ਜੋੜਦੇ ਨੇ ਇਹ ਨਾਲ ਨਾਲ ਹੀ ਚੱਲਣੇ ਚਾਹੀਦੇ ਨੇ ਇਹ ਥੋੜਾ ਸਾਰਾ ਲੰਬਾ ਹੋਏਗਾ ਤੇ ਬਰੀਡ ਦੇ ਜਿਹੜਾ ਜੋੜ ਹੋਏਗਾ ਜਿਹੜਾ ਇਹ ਜੋੜ ਤੇ ਪਿਛਲੀ ਹੱਡੀ ਇਹ ਜਿੰਨਾ ਘੱਟ ਹੋਵੇ ਬਰੀਡ ਜਿਹੜਾ ਬਰੀਡ ਕਬੂਤਰ ਜੀ ਪ੍ਰਵਾਜੀ ਕਬੂਤਰ ਦੀ ਜਿਹੜਾ ਇਹ ਜਿਹੜਾ ਨਾ ਮਸਲ ਜੋੜ ਤੇ ਹੱਡੀ ਦਾ ਇਹ ਲੰਬਾ ਹੋਵੇ ਬਹੁਤ ਅੱਛੀ ਉਹਦੀ ਯਾਨੀ ਕਿ ਪ੍ਰਵਾਜੀ ਕਬੂਤਰ ਜਿੰਦਾਬਾਦ ਤੇ ਬਰੀਡ ਦੇ ਜਿਹੜਾ ਜਿੰਨਾ ਗੈਪ ਘੱਟ ਹੋਏਗਾ ਉਨਾ ਹੀ ਅੱਛਾ ਕਬੂਤਰ ਉਨਾ ਹੀ ਅੱਛਾ ਹੋਏਗਾ ਜਿੰਦਾਬਾਦ ਅੱਛਾ ਸਵਾਦ ਜੀ ਗਹਿਰਾਈ ਦਾ ਵੀ ਪਤਾ ਚੱਲ ਗਿਆ ਨਸਲਾਂ ਦਾ ਵੀ ਪਤਾ ਚੱਲ ਗਿਆ ਤੇ ਸਾਡੀ 90% ਗੇਮ ਹੁੰਦੀ ਗਰਮੀ ਦੀ ਅਸੀਂ ਉਹ ਕਬੂਤਰ ਮੰਗਦੇ ਜਿਹੜਾ ਗਰਮੀ ਚੁੱਟੇ ਜੀ ਗਰਮੀ ਬਰਦਾਸ਼ਤ ਕਰਨ ਦਾ ਆਨਸਰ ਜੋੜਾ ਲਾਣ ਲੱਗਿਆ ਬੰਦਾ ਕਵੇ ਮੈਂ ਜੋੜਾ ਲਾਤਾ ਹੈ ਜਿੰਨੀ ਗਰਮੀ ਪਏਗੀ ਉਨਾ ਉੜੇਗਾ ਪਹਿਲੇ ਉਸਤਾਦ ਇਹ ਕਹਿੰਦੇ ਸੀ ਕਿ ਜੋੜਾ ਲਾਤਾ ਜਿੰਨੀ ਗਰਮੀ ਪਏਗੀ ਇਹ ਸੂਰਜ ਚ ਵੜ ਕੇ ਉੜੇਗਾ ਉਹ ਕੀ ਦੇਖਦੇ ਸੀ ਮਤਲਬ ਜੋੜਾ ਜਿਸਮ ਨੂੰ ਆਰ ਪੱਕੀ ਮਤਲਬ ਕੀ ਅਸੈਸਮੈਂਟ ਹੈ ਉਹ ਜਿਹੜੇ ਪੁਰਾਣੇ ਉਸਤਾਦ ਦੇਖਦੇ ਨੇ ਜਿਨ੍ਹਾਂ ਕੋ ਅਸੀਂ ਵੀ ਕਬੂਤਰ ਬਾਜ਼ ਸਿੱਖੀਏ ਸਾਨੂੰ ਵੀ ਹੋਇਆ ਲਫ਼ਜ਼ ਕਹਿੰਦੇ ਸਨ ਕਿ ਅਕੀ ਇਹ ਕਬੂਤਰ ਨਾ ਬਹੁਤ ਜ਼ਿਆਦਾ ਉੱਡੇਗਾ ਇਸ ਤਰ੍ਹਾਂ ਗਰਮੀ ਦਾ ਬੜਾ ਮਾਸਕ ਉਹ ਮਲੈਮ ਕਬੂਤਰ ਹੁੰਦੇ ਉਹ ਜਦੋਂ ਪੜੋ ਨਾ ਜੈਨ ਉਹ ਮਲੈਮ ਕਬੂਤਰ ਨੇ ਉਹਨਾਂ ਦੇ ਤੰਦ ਉੱਤੇ ਬਾਲ ਬਹੁਤ ਜ਼ਿਆਦਾ ਹੋਣਗੇ ਵਾਹ ਠੀਕ ਹੈ ਜੀ ਔਰ ਉਹ ਮਾਸ ਖੋਰਾ ਕਬੂਤਰ ਨਹੀਂ ਹੋਏਗਾ ਜਿਸ ਕਬੂਤਰ ਦੇ ਤੰਦ ਤੇ ਮਾਸ ਜ਼ਿਆਦਾ ਵੇਟ ਜ਼ਿਆਦਾ ਪਾਉਂਦਾ ਵੇਟਲੈਸ ਕਬੂਤਰ ਹੋਏਗਾ ਤੇ ਉਹਦੇ ਤੇ ਤੰਦ ਤੇ ਬਾਲ ਜਿਨਕੇ ਹੋਣਗੇ ਜ਼ਿਆਦਾ ਹੋਣਗੇ ਹਾਂਜੀ ਜਿਸ ਕਬੂਤਰ ਦੇ ਤੰਦ ਤੇ ਬਾਲ ਜ਼ਿਆਦਾ ਨੇ ਉਹ ਟੈਂਪਰੇਚਰ ਦਾ ਕਬੂਤਰ ਜ਼ਬਰਦਸਤ ਜੀ ਜ਼ਬਰਦਸਤ ਖੁਸ਼ਕ ਕਬੂਤਰ ਨਾ ਖੁਸ਼ਕ ਕਬੂਤਰ ਟੈਂਪਰੇਚਰ ਚ ਕੰਮ ਨਹੀਂ ਕਰ ਸਕਦਾ ਵਾਹ ਅੱਛਾ ਸਾਹ ਜੀ ਇਹ ਜਿਹੜੇ ਸ਼ੋਲਡਰ ਨੇ ਜਿਨ੍ਹਾਂ ਨਾਲ ਕਬੂਤਰਾਂ ਨੇ ਉੱਡਣਾ ਅਕਸਰ ਲੋਕ ਦੁਮ ਵੀ ਬੰਦ ਦੇਖ ਲੈਂਦੇ ਨੇ ਜੋੜ ਵੀ ਦੇਖ ਲੈਂਦੇ ਨੇ ਹੱਡੀ ਵੀ ਬਗਲਾਂ ਵੀ ਪਰ ਸਾਰਾ ਲੇਕਿਨ ਸ਼ੋਲਡਰ ਜਿਹੜੇ ਉਹਨਾਂ ਦੇ ਇੰਨੇ ਮੋਟੇ ਹੁੰਦੇ ਕਬੂਤਰਾਂ ਦੇ ਉਹ ਉਹਨਾਂ ਦਾ ਸ਼ੋਲਡਰ ਦਾ ਧਿਆਨ ਨਹੀਂ ਜਾਂਦਾ ਸ਼ੋਲਡਰ ਦੇ ਕਿੰਨੇ ਨੰਬਰ ਨੇ ਕਬੂਤਰ ਦੇ ਵਿੱਚ 100% ਯਾਨੀ ਕਿ ਜਿਹੜਾ ਸਭ ਤੋਂ ਮੇਨ ਜਿਹੜਾ ਨਾ ਯਾਨੀ ਕਿ ਮਸਲ ਹਾਂ ਜੀ ਉਹ ਹੈ ਜਿਥੇ ਕੁੰਦੇ ਆਏ ਨੇ ਠੀਕ ਹੈ ਜੀ ਠੀਕ ਹੈ ਇਹ ਜਿਹੜਾ ਨਾ ਇਹ ਜਿਹੜਾ ਉਹਦਾ ਜਿਹੜਾ ਨਾ ਜਿਹੜਾ ਇਹ ਯਾਨੀ ਕਿ ਹੈਗਾ ਜਿਹੜੀ ਹੱਡੀ ਹੈ ਇਹ ਬਿਲਕੁਲ ਪ੍ਰੈਸ ਹੋਣੀ ਚਾਹੀਦੀ ਇਹਦੇ ਉੱਤੇ ਮਾਸ ਨਹੀਂ ਹੋਣਾ ਚਾਹੀਦਾ ਜਿੰਦਾਬਾਦ ਇਹ ਬਿਲਕੁਲ ਜਿਸ ਤਰ੍ਹਾਂ ਫੁੱਟਾ ਪ੍ਰੈਸ ਹੁੰਦਾ ਨਾ ਜੀ ਇਹ ਜਿਹੜਾ ਨਾ ਉਹਦੀ ਬਗਲ ਦੀ ਜਿਹੜੀ ਉੱਤੇ ਜਿਹੜੀ ਪੱਟੀ ਹੈ
ਇਹ ਬਿਲਕੁਲ ਪ੍ਰੈਸ ਹੋਵੇ ਜਿਸ ਤਰ੍ਹਾਂ ਸਾਡੇ ਆ ਕਾਲਰ ਨੇ ਜਿਸ ਤਰ੍ਹਾਂ ਸਾਡੇ ਕਾਲਰ ਨੇ ਹਾਂਜੀ ਕਾਲਰ ਤੋਂ ਵੱਧ ਨਹੀਂ ਹੋਣਾ ਚਾਹੀਦਾ ਤੁਸੀਂ ਇਸ ਤਰ੍ਹਾਂ ਜਦੋਂ ਉਹ ਕੁੰਦਾ ਫੜੋ ਨਾ ਜਿਹੜਾ ਉਹ ਵਾਲਾ ਤੇ ਉਹ ਤੇ ਮੋਟਾਈ ਨਹੀਂ ਹੋਣੀ ਚਾਹੀਦੀ ਵਾਹ ਹਾਂਜੀ ਉਹ ਬਿਲਕੁਲ ਤੁਹਾਨੂੰ ਲੱਗੇ ਕਿ ਜਿਸ ਤਰ੍ਹਾਂ ਤੁਸੀਂ ਕੋਈ ਬਿਲਕੁਲ ਜੈਸੀ ਪ੍ਰੈਸ ਚੀਜ਼ ਤੁਸੀਂ ਜਾਨੀ ਕਿ ਪੜ ਦਿੱਤੀ ਵਾਹ ਜੀ ਵਾਹ ਹਾਂਜੀ ਅੱਛਾ ਸਰ ਜੀ ਤੁਸੀਂ ਮਾਸ਼ਾਅੱਲਾ ਬਰੀਡਿੰਗ ਦੇ ਵਿੱਚ ਆਪਣਾ ਨਾਮ ਮੁਕਾਮ ਹਾਸਲ ਕੀਤਾ ਸਾਨੂੰ ਤੇ ਜੁਮਾ ਜੁਮਾ ਚਾਰ ਦਿਨ ਹੋਏ ਕਬੂਤਰ ਦੀ ਅਲੱਬੇ ਦਾ ਪਤਾ ਚੱਲਿਆ ਲੇਕਿਨ ਮੈਂ ਇੱਕ ਚੀਜ਼ ਦੇਖੀ ਅਕਸਰ ਔਕਾਤ ਲੋਕ ਜੋੜਾ ਲਾਉਂਦੇ ਨੇ ਮਾਦੀ ਜਿਹੜੀ ਹੈ ਨਾ ਉਹ ਚੰਗੇ ਭਲੇ ਬੰਦੇ ਆ ਕੇ ਮਾਦੀ ਫੜ ਕੇ ਕਹਿੰਦੇ ਨੇ ਯਾਰ ਤੇਰਾ ਨਰ ਬੜਾ ਚੰਗਾ ਮਾਦੀ ਨਰਾਂ ਵਰਗੀ ਹੋਏ ਇਹ ਕੋਈ ਅੱਛਾ ਪੁਆਇੰਟ ਹੈ ਜਾਂ ਨਰ ਮਾਦੀਆਂ ਵਰਗਾ ਹੋਵੇ ਇਹ ਜਾਂ ਮਾਦੀ ਨੂੰ ਪਰ ਨਰਾਂ ਵਰਗੇ ਲੱਗੇ ਹੋਣ ਜਾਂ ਨਰ ਨੂੰ ਪਰ ਮਾਦੀਆਂ ਵਰਗੇ ਇਹ ਵੀ ਕੋਈ ਫੰਕਸ਼ਨ ਹੈ ਮੇਰੇ ਜ਼ਿਹਨ ਚ ਇੱਕ ਸਵਾਲ ਆਇਆ ਬੈਠੇ ਬੈਠੇ ਕਿ ਮਤਲਬ ਜਿਹੜੀ ਔਰਤ ਹੈ ਜਾਂ ਜਿਹੜੀ ਫੀਮੇਲ ਹੈ ਉਹ ਨਜ਼ਰ ਆਣੀ ਚਾਹੀਦੀ ਕਿ ਇਹ ਫੀਮੇਲ ਆ ਔਰ ਇਹ ਮੇਲ ਆ ਦੁਨੀਆਂ ਦੇ ਉੱਤੇ ਜ਼ਹਿਨ ਦੁਨੀਆਂ ਦੇ ਉੱਤੇ ਇੱਕ ਤਰੀਖੀ ਗੱਲ ਹੀ ਕਰਦੇ ਹੋ ਅੱਜ ਦੁਨੀਆਂ ਦੇ ਉੱਤੇ ਮੀਆਂ ਬੀਵੀ ਲਗੇ ਜਾਣਗੇ ਹੋਣਾ ਜਾਣਗੇ ਜਾਂਦੇ ਜੀ ਇਹ ਮੈਂ ਤੈਨੂੰ 100% ਦੀ ਗੱਲ ਸੁਣਾਉਂਗਾ 100% ਗੱਲ 600 ਸਾਰੀ ਦੁਨੀਆਂ ਮੰਨੇਗੀ ਜਿਹੜੀ ਗੱਲ ਮੈਂ ਤੈਨੂੰ ਸੁਣਾਉਣ ਲੱਗਾ ਇਹ 607 ਬੰਦੇ ਨਾਲ ਲਾਈਵ ਨੇ ਸਰ ਮੀਆਂ ਤੇ ਔਰਤ ਨਾਲ ਜਾਂਦੇ ਹੁੰਦੇ ਮੀਆਂ ਬੀਵੀ ਔਰਤ ਮਰ ਤੋਂ ਇੰਜ ਕਰਕੇ ਸਿਰ ਹੋਵੇ ਨਾ ਜਾਣੀ ਕਿ ਕੱਢਦੀ ਤੇ ਸਮਝ ਲਓ ਕਿ ਬੰਦਾ ਜ਼ੀਰੋ ਠੀਕ ਹੋ ਗਿਆ ਉਹ ਤੇ ਔਰਤ ਨੂੰ ਸਾਰੀ ਜ਼ਿੰਦਗੀ ਨਾਲ ਲੈ ਕੇ ਤੁਰੇ ਨਾ ਠੀਕ ਹੈ ਨਾ ਜੀ ਠੀਕ ਉਹਦਾ ਤੇ ਮਜ਼ਾਕ ਜਾਣਾ ਬਣ ਜਾਣਾ ਠੀਕ ਹੋ ਗਿਆ ਔਰਤ ਹਮੇਸ਼ਾ ਮਰਦ ਤੇ ਕੰਧੇ ਦੀ ਆਵੇ ਨਾ ਠੀਕ ਚੱਲਦਾ ਜੋੜਾ ਸੋਹਣਾ ਲੱਗਦਾ ਬੜੀ ਗੱਲ ਤੇ ਪੁੱਤਰਾ ਮਾਦੀ ਮਾਦੀ ਲੱਗਣੀ ਚਾਹੀਦੀ ਤੇ ਨਰ ਨਰ ਲੱਗਣਾ ਚਾਹੀਦਾ ਸਾਜੀ ਪਰਾਂ ਚ ਵੀ ਮਾਦੀ ਪਰ ਨਰ ਪਰ ਹੁੰਦੇ ਨੇ ਹਾਂਜੀ ਇਹਨਾਂ ਦੇ ਵਿੱਚ ਜਿਹੜਾ ਨਾ ਜ਼ਿਆਦਾਤਰ ਇਹ ਅੱਜ ਤੱਕ ਸਵਾਲ ਨਹੀਂ ਕਿਸੇ ਨੇ ਕੀਤਾ ਹੋਏਗਾ ਸਰ ਜਿਹੜੇ ਕਈ ਕਬੂਤਰੀਆਂ ਦੇ ਜਿਹੜੇ ਕੁੰਦੇ ਹੁੰਦੇ ਨਾ ਜੀ ਉਹਨਾਂ ਚ ਜ਼ਿਆਦਾ ਜਿਸ ਤਰ੍ਹਾਂ ਨਰ ਦੀ ਸ਼ੇਪ ਹੁੰਦੀ ਨਾ ਨਰ ਨੂੰ ਅੱਲਾਹ ਤਾਲਾ ਨੇ ਵਿੱਚ ਸਟੇਟ ਪਰ ਦਿੱਤਾ ਠੀਕ ਮਾਦੀ ਦਾ ਹਮੇਸ਼ਾ ਗੋਲ ਪਰ ਹੋਇਆ ਠੀਕ ਹੈ ਜੀ ਮਾਦੀ ਦੀ ਬਗਲ ਹਮੇਸ਼ਾ ਕਰਬਦਾਰ ਹੋਈ ਹੈ ਇਸ ਤਰ੍ਹਾਂ ਤੇ ਨਰ ਦੀ ਜਿਹੜੀ ਬਗਲ ਨਾ ਉਹ ਐਸੇ ਹੋ ਜਾਂਦੀ ਇਸ ਤਰ੍ਹਾਂ ਵਾਹ ਠੀਕ ਹੈ ਜੀ ਜਦੋਂ ਵੀ ਤੁਸੀਂ ਜਦੋਂ ਜੋੜਾ ਲਾਉਣਾ ਨਾ ਤੇ ਜਿਸ ਮਾਦੀ ਦਾ ਕੁੰਦਾ ਸਟੇਟ ਹੈ ਨਾ ਅਸੀਂ ਉਹਨੂੰ ਨਰ ਪਰੀ ਕਹਿੰਦੇ ਹਾਂ ਵਾਹ ਹਾਂਜੀ ਉਹ ਜਿਹੜੀ ਮਾਦੀ ਹੈ ਨਾ ਉਹ ਨਰ ਦੇ ਮਤਹਿਤ ਨਹੀਂ ਹੋ ਸਕਦੀ ਨਰ ਹੀ ਉਹਦੇ ਮਤਹਿਤ ਹੋ ਸਕਦਾ ਠੀਕ ਹੈ ਜੀ ਉਹਦਾ ਕਦੀ ਵੀ ਜੋੜਾ ਯਾਨੀ ਕਿ ਪਲੱਸ 'ਚ ਨਹੀਂ ਆ ਸਕਦਾ ਜਿਹੜੀ ਕਬੂਤਰੀ ਹੈ ਨਾ ਉਹਦੀ ਜਿਹੜੀ ਸ਼ੇਪ ਹੈ ਉਹ ਮੈਂ ਤੇ ਅਕਸਰ ਦੱਸਣਾ ਕਿ ਗਿੱਟ ਤੇ ਮੁੱਖ 'ਚ ਕਬੂਤਰੀ ਆਉਣੀ ਚਾਹੀਦੀ ਠੀਕ ਕਬੂਤਰ ਦਾ ਸਾਈਜ਼ ਅੱਛਾ ਹੋਣਾ ਚਾਹੀਦਾ ਤੇ ਮਾਦੀ ਦਾ ਸਾਈਜ਼ ਅੱਛਾ ਹੋਣਾ ਚਾਹੀਦਾ ਇਹ ਤਾਂ ਬਹੁਤ ਮੀਡੀਅਮ ਜਿਹਾ ਸਾਈਜ਼ ਹੈ ਸਾਜੀ ਸਰ ਇਹ ਹੀ ਕਬੂਤਰ ਨੇ ਜਿਹੜੇ ਤੁਸੀਂ ਕੰਪੀਟੀਸ਼ਨ ਤੁਸੀਂ ਕਿਹਨੂੰ ਜਾਣ ਕੇ ਗਿਣਦੇ ਹੋ ਗਰਮੀ ਦਾ ਜਿਹੜਾ ਜਿਹੜਾ ਟੈਂਪਰੇਚਰ ਦਾ ਕਬੂਤਰ ਹੈ ਯਾਨੀ ਗਰਮੀ ਦਾ ਕਬੂਤਰ ਹੈ ਡਿਸਟੈਂਸ ਯਾਨੀ ਕਿ ਬਾਗੀਆਂ ਦੇ ਕਬੂਤਰ ਨੇ ਜਿਨ੍ਹਾਂ ਨੂੰ ਅਸੀਂ ਤੀਸਰੇ ਸਮਾਨ ਦੇ ਜਾਂ ਦੂਸਰੇ ਸਮਾਨ ਦੇ ਕਬੂਤਰ ਕਹਿੰਦੇ ਹਾਂ ਉਹ ਜ਼ਹਿਨ ਐਡਾ ਮੈਂ ਕਦੇ ਸਮਾਨ ਜਾਂਦੇ ਨਹੀਂ ਵੇਖਦੇ ਠੀਕ ਹੈ ਜੀ ਉਹ ਐਡੇ ਕਬੂਤਰ ਜਾਂਦੇ ਨੇ ਸਮਾਨ ਜੀ ਤੇ ਗੱਲ ਹੈਗੀ ਹੈ ਕਿ ਕਬੂਤਰੀ ਦਾ ਸਹਿਜ ਕਬੂਤਰੀ ਲੱਗੇ ਤੇ ਨਰ ਦਾ ਸਹਿਜ ਨਰ ਲੱਗੇ ਮਾਦੀ ਹਮੇਸ਼ਾ ਇਹ ਮੈਂ ਇੱਕ ਨਵੀਂ ਗੱਲ ਕਰਨ ਲੱਗਾ ਜੀ ਕਰੋ ਤੇ ਇਨਸ਼ਾਅੱਲਾ ਤਾਲਾ ਮੇਰੇ ਦੋਸਤ ਇਹ ਗੱਲ ਨੂੰ ਐਪਰੀਸ਼ੀਏਟ ਵੀ ਕਰਨਗੇ ਮਾਦੀ ਸੁੱਕੀ ਯਾਨੀ ਕਿ ਸੁੱਕੀ ਯਾਨੀ ਜਿਹੜਾ ਸੀਨਾ ਨਾ ਸੁੱਕੇ ਸੀਨੇ ਦੀ ਮਾਦੀ ਐਨਕ ਅੱਗੇ ਯਾਨੀ ਕਿ ਖਲੋਣ ਵਾਲੀ ਤੇ ਕੋਈ ਸੁੱਕੀ ਉਹ ਕਦੀ ਚੰਗੀ ਨਹੀਂ ਹੋ ਸਕਦੀ ਹਾਏ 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 ਮਾਦੀ ਨੂੰ ਹਮੇਸ਼ਾ ਔਰਤ ਨੂੰ ਹਮੇਸ਼ਾ ਜਿਹੜੀ ਚੀਜ਼ ਦੇਣਾ ਐਡੀ ਗੁਲਾਈ ਚ ਹੋਵੇਗੀ ਮਾਦੀ ਮਾਦੀ ਦਾ ਸੀਨਾ ਗੁਲਾਈ ਚ ਹੋਣਾ ਚਾਹੀਦਾ ਗੁਲਾਈ ਚ ਹੋਣਾ ਚਾਹੀਦਾ ਬਿਲਕੁਲ ਠੀਕ ਪੂਰਾ ਉਹਦਾ ਸ਼ੋਲਡਰ ਜਾ ਕੇ ਨਾ ਇੱਥੇ ਖਲੋਵੇ ਬਿਲਕੁਲ ਠੀਕ ਜਿਸ ਮਾਦੀ ਦਾ ਸ਼ੋਲਡਰ ਇੱਥੇ ਆ ਗਿਆ ਖਲੋਤੀ ਇੰਜ ਹੋਈ ਹੈ ਉਹਨੂੰ ਕਾਂਧਣਾ ਯਾਨੀ ਕਿ ਮਾਰਦੀ ਬਿਲਕੁਲ ਠੀਕ ਉਹ ਵਿਕਰੀ ਚ ਯਾਨੀ ਕਿ ਆ ਸਕਦੀ ਹੈ ਉਹ ਕਿਸੇ ਕਾਰੀਗਰੀ ਚ ਨਹੀਂ ਆ ਸਕਦੀ ਕਾਰੀਗਰੀ ਤੁਹਾਡੇ ਕਹਿਣ ਤੋਂ ਮੁਰਾਦ ਇਹ ਕਿ ਮਾਦੀ ਦੇ ਕੋਲ ਮਤਲਬ ਇੱਕ ਐਸਾ ਅੱਗੇ ਮੈਂ ਉਹ ਲਫ਼ਜ਼ ਨਹੀਂ ਕਹਿਣਾ ਚਾਹੁੰਦੇ ਨਹੀਂ ਮਤਲਬ ਮੈਨੂੰ ਪਤਾ ਲੱਗ ਗਿਆ ਤੁਸੀਂ ਜੋ ਸਮਝਾਉਣਾ ਚਾਹ ਰਹੇ ਹੋ ਅੱਛਾ ਇਹਦੀ ਰੀਜ਼ਨ ਕੀ ਹੈ ਸਾਜੀ ਤੁਸੀਂ ਇਹ ਚੀਜ਼ ਨੂੰ ਫੜਿਆ ਰੀਜ਼ਨ ਹੈਗੀ ਹੈ ਇਹ ਕਿ ਪਤਾ ਕਿ ਸਾਡੀਆਂ ਮਾਵਾਂ ਸਾਨੂੰ ਸਾਲ ਸਾਲ ਦੋ ਦੋ ਸਾਲ ਜਾਨੀ ਕਿ ਪਿਆਉਂਦੀ ਨਹੀਂ ਜਾਨੀ ਕਿ ਦੁੱਧ ਹਾਂਜੀ ਪਿਆਉਂਦੀ ਹੁਣ ਦੀਆਂ ਮਾਵਾਂ ਹੁਣ ਨਹੀਂ ਪਿਆਉਂਦੀ ਡੱਬੇ ਹਾਂਜੀ ਤੇ ਸਰ ਹੁਣ ਦੇ ਬੱਚਿਆਂ ਤੁਸੀਂ ਦੇਖ ਲਓ ਨਾ ਕੀ ਜਾਨੀ ਕਿ ਹੈਗੇ ਨੇ ਹਾਲਾਤ ਜੀ ਬਿਲਕੁਲ ਇਸ ਤਰ੍ਹਾਂ ਹੀ ਜਿਸ ਮਾਦੀ ਦਾ ਜ਼ਹਿਨ ਸੀਨਾ ਸੀਨਾ ਗੋਲ ਸਮਝਣਾ ਉਹਨੂੰ ਆ ਕੇ ਮਿਟ ਕੇ ਉਹਦਾ ਕੋਈ ਪੁਆਇੰਟ ਨਾ ਦੇ ਵਾਹ ਸਭ ਦਸੀਆਂ ਦਸਾਈਆਂ ਸੀਨਾ ਪਸੀਨਾ ਗੱਲਾਂ ਨੇ ਠੀਕ ਹੈ ਹਾਂਜੀ ਮਾਂ ਉਹ ਜਿਹੜੀ ਜਿਹਦਾ ਐਸ ਹੋਵੇ ਯਾਨੀ ਕਿ ਸੀਨਾ ਬਿਲਕੁਲ ਠੀਕ ਉਹਨੂੰ ਜਿਸ ਮਾਦੀ ਕਬੂਤਰ ਨਾਲ ਪਾਲਾ
जे 100% रिजल्ट ना देवे ते मेरा आके बुआ जान की सरकार गई जिस मादी का सीन हथे होगा ना जैन ओदी दुम भी हथे होगी बिलकुल ठीक ठीक है जी ओदे जेडी दुम थले पान है ना ओदा चढ़ा दुम दी हथे तक होगा अल्लाह ने शेप बनाई हाँ जी अगो असी कारीगरिया ला ला के मादियां दी बंतरा खड़का पड़का बना बना के दुकानदारी शो शो करके ते मादियां सीने करते रहने ते लोकी मजबूर हो गए लोगों के वाचों तो चला दी कबूतर पाने शुरू कर देने बिलकुल धार बांधे जाने के चक्कर मतलब परवाज ही इन्नी हो गई इन्नी खराबी पैदा हो गई है साढ़े परवाज नहीं जी असी अपनी लाइफ के बीच 15 कबूतर जाने के किते ने पुटाई बाजिया होंगे सत उन्होंने नाली खेल दी बाजी एक तक गया कबूतर चो हूं लोग चार चार सौ पुट पुटे ते फिर भी दुआ करी यार बच जान 400 पुट के भी असी दुआ लगे करा सही मतलब सानू मालकां नू कोई पता नहीं कि 15 जेड़ नू केड़ा कबूतर अगे आना फिर तरक्की तो कोई ना हुई दौड़ी है ना दौड़ी एनी असि थिंकिंग ना जोड़ा लाया साजी कबूतर वाली साइड दे उत्ते आ जाने हैं कि ਤੁਸੀਂ ਕਬੂਤਰ ਆਪਣੇ ਕੋਲ ਸ਼ੁਰੂ ਤੋਂ ਮੈਂ ਦੇਖਦਾ ਆ ਰਿਹਾ ਤੁਸੀਂ ਕਬੂਤਰਾਂ ਦਾ ਕਲਰ ਉਹਨਾਂ ਦੀ ਖੂਬਸੂਰਤੀ ਫਿਰ ਉਹਨਾਂ ਦੇ ਪੁਆਇੰਟ ਨੂੰ ਬੜਾ ਫਾਲੋ ਕੀਤਾ ਹੋਇਆ ਜਿਹੜੇ ਤੁਹਾਡੇ ਕੋਲ ਕਬੂਤਰ ਨੇ ਨਾਰਮਲੀ ਹਰ ਬੰਦਾ ਪੂਰੇ ਪਾਕਿਸਤਾਨ ਦੇ ਵਿੱਚ ਇੱਕ ਵਬਾ ਹੈ ਕਿ ਜਿਹੜੇ ਸੇਠ ਵਾਲੇ ਕਬੂਤਰ ਹੁੰਦੇ ਨੇ ਜਾਂ ਜਿਹੜੇ ਮੋਮੀ ਚੁੰਝਾਂ ਵਾਲੇ ਕਬੂਤਰ ਹੁੰਦੇ ਨੇ ਇਹਨਾਂ ਦੀ ਪਰਫਾਰਮੈਂਸ ਕੋਈ ਨਹੀਂ ਆਉਂਦੀ ਟੈਡੀਆਂ ਕਬੂਤਰਾਂ ਦੇ ਵਿੱਚ ਖਾਸ ਕਰ ਲਾਲ ਅੱਖਾਂ ਦੀਆਂ ਮੋਮੀ ਚੁੰਝਾਂ ਹੋਣ ਉਹ ਕਿਤੇ ਨਾ ਕਿਤੇ ਫਿਰ ਵੀ ਚੱਲਦੀਆਂ ਨਜ਼ਰ ਆ ਰਹੀਆਂ ਨੇ ਤੇ ਤੁਸੀਂ ਇਸ ਗੱਲ ਨਾਲ ਕਿੰਨਾ ਇਤਫਾਕ ਕਰਦੇ ਮੈਂ ਤੇ ਨਹੀਂ ਕਰਦਾ ਯਾਨੀ ਕਿ ਇਤਫਾਕ ਹੈ ਹੁਣ ਸਾਡੇ ਮੇਰਾ ਤੇ ਜ਼ੈਨ ਦਾ ਰੰਗ ਮਾਸ਼ਾਅੱਲਾ ਸਾਫ ਹੈ ਜੀ ਸਰਦੀਆਂ ਚ ਅਸੀਂ ਕਰਕੜੀਆਂ ਸਾਡੇ ਰੰਗ ਸਾਫ ਨੇ ਵਿਸਾਖ ਅਸੀਂ ਯਾਨੀ ਕਿ ਜਦੋਂ ਜਾਣਾ ਯਾਨੀ ਕਿ ਚੜ੍ਹ ਤੇ ਅਸੀਂ ਮਹੀਨਾ ਧੁੱਪਾਂ ਜਦੋਂ ਲੈਣੀਆਂ ਨੇ ਸੇਕ ਤੇ ਸਾਡੇ ਕਲਰਾਂ ਚ ਫਰਕ ਨਹੀਂ ਆਉਣਾ ਆ ਜਾਣਾ ਇਹ ਕਬੂਤਰ ਰਾਇਲ ਕਬੂਤਰ ਨੇ ਠੀਕ ਸਮਝਦੇ ਗੱਲ ਤੇ ਇਹਨਾਂ ਕਬੂਤਰਾਂ ਨੂੰ ਜਦੋਂ ਅਸੀਂ ਧੁੱਪ ਚ ਲੈ ਕੇ ਜਾਣਾ ਜਦੋਂ ਡਾਣੇ ਨਾ ਜਾਣ ਕਬੂਤਰਾਂ ਨੇ ਇਹਨਾਂ ਦੀ ਨੋਕਾਂ ਵੀ ਯਾਨੀ ਕਿ ਕਾਲੀਆਂ ਹੋ ਜਾਣਗੀਆਂ ਕਾਲੀਆਂ ਹੋ ਜਾਂਦੀਆਂ ਮੈਂ ਮੈਂ ਕਿਹਾ ਜੀ ਜਿਹੜਾ ਕੀ ਉਹਦਾ ਨਾਮ ਹੈ ਮੇਰੇ ਕੋਲ ਵੀ ਇੱਥੋਂ ਤੁਹਾਡੇ ਕੋਲੋਂ ਕੋਈ ਕਬੂਤਰ ਜਾਂ ਕੋਈ ਨਰਕ ਮਾਦੀ ਜਾਂਦੀ ਹੈ ਨਾ ਯਕੀਨ ਕਰੋ ਉਹ ਵੀ ਜਾ ਕੇ 3-4-5 ਮਹੀਨੇ ਬਾਅਦ ਉਹ ਨਹੀਂ ਰਹਿੰਦੀ ਜੋ ਤੁਹਾਡੇ ਕੋਲ ਹੁੰਦੀ ਜੀ ਸਰ ਕਾਲੀਆਂ ਚੁੰਝਾਂ ਹੋ ਜਾਂਦੀਆਂ ਉਹਨਾਂ ਦੀਆਂ ਜੀ ਤੋਂ ਇਹ ਕਬੂਤਰ ਦਰਅਸਲ ਗੱਲ ਪਤਾ ਕੀ ਹੈ ਕਿ ਜ਼ੈਨ ਮੈਂ ਤੇ ਕਬੂਤਰ ਡਾਏ ਨੇ ਤੂੰ ਵੀ ਜਾਣਨਾ ਜਿਹੜੇ ਮੇਰੇ ਦੋਸਤ ਨੇ ਜਿਨ੍ਹਾਂ ਦਾ ਮੇਰੇ ਨਾਲ 35-35, 30-30, 40-40 ਸਾਲ ਦਾ ਲਿੰਕ ਹੈ ਉਹ ਇਹ ਗੱਲ ਕਹਿਣਗੇ ਕਿ ਉਸਤਾਦ ਅੱਕੀ ਨੇ ਇਹੀ ਕਬੂਤਰ ਯਾਨੀ ਕਿ ਡਾਏ ਨੇ ਮੈਂ ਜਿੱਥੇ ਵੀ ਬੈਠਾ ਜਿੱਥੇ ਵਾਧੂ ਡਾਈਏ ਜਿਨ੍ਹਾਂ ਦੋਸਤਾਂ ਨੂੰ ਮੈਂ ਕਬੂਤਰ ਦਿੱਤੇ ਨੇ ਕਦੀ ਮੈਨੂੰ ਕਿਸੇ ਨੇ ਇਹ ਨਹੀਂ ਕਿਹਾ ਕਿ ਉਸਤਾਦ ਜੀ ਇਹ ਉੱਡੇ ਹਨ ਸਮਝੋ ਇਹ ਬਹੁਤ ਹੀ ਯਾਨੀ ਕਿ ਐਕਸਟ੍ਰੀਮ ਕਿਸਮ ਦੇ ਕਬੂਤਰ ਨੇ ਅਸਲ ਨੇ ਇਹ ਜ਼ੈਨ ਕਾਸਟਲੀ ਕਬੂਤਰ ਨੇ ਇਹਨਾਂ ਨੂੰ ਹਰ ਬੰਦਾ ਅਫੋਰਡ ਵੀ ਨਹੀਂ ਕਰ ਸਕਦਾ ਜੀ ਬਿਲਕੁਲ ਠੀਕ ਹੈ ਨਾ ਗੱਲ ਜੀ ਸਭ ਤੋਂ ਪਹਿਲੇ ਉਹ ਕਬੂਤਰ ਦਿਖਾਣਾ ਕਿ ਜਿਹੜਾ ਕਬੂਤਰ ਤੁਹਾਡੀ ਬਰੀਡ ਦਾ ਸਰਦਾਰ ਹੈ ਔਰ ਮਤਲਬ ਹੁਣ ਤੁਸੀਂ ਜਿਹੜਾ ਕੋਈ ਕਬੂਤਰ 3-4 ਸਾਲ ਤੋਂ ਵੱਧ ਹੁੰਦਾ ਨਾ ਵੱਡਾ ਕਬੂਤਰ ਹੁੰਦਾ ਉਹ ਮੈਂ ਖੁੱਟੇ ਤੋਂ ਫਰਕ ਕਰ ਦਿੰਦਾ ਅੱਛਾ ਹਾਂਜੀ ਮੈਂ ਹਮੇਸ਼ਾ ਪੱਠੀ ਪੱਠਾ ਸਾਲ 2-3 ਸਾਲ ਦਾ ਕਬੂਤਰ ਨਾ ਇਹ ਮੇਰੀ ਬਰੀਡ ਚ ਜਨ ਕੇ ਰਹਿੰਦਾ ਅੱਛਾ ਜਿਹੜਾ ਓਵਰ ਏਜ ਕਬੂਤਰ ਓਵਰ ਏਜ ਜਨ ਕੇ ਮਾਮਾ ਮਾਦੀ ਉਹਨਾਂ ਦੇ ਜੀਨਸ ਦੇ ਵਿੱਚ ਕਮਜ਼ੋਰੀ ਜਾਣ ਜਾਂਦੀ ਆ ਮੇਰਾ ਆਪਣਾ ਜਨ ਕੇ ਇੱਕ ਪੁਆਇੰਟ ਠੀਕ ਮੈਂ ਉਹ ਜੋੜਾ ਖੁੱਡੇ ਚੁੱਫ ਕਰ ਦਿੰਦਾ ਫਰਕ ਮੇਰੇ ਕੋਲ ਜਿੰਨੇ ਕਬੂਤਰ ਵੀ ਨਾ ਇਹ ਸਭ ਹੀ ਯੰਗ ਨੇ ਠੀਕ ਹੈ ਨਾ ਜੀ ਮੈਂ ਯੰਗ ਪੱਟੀ ਪੱਟੇ ਨੂੰ ਜ਼ਿਆਦਾ ਹੀ ਯਾਨੀ ਕਿ ਉਹਨੂੰ ਦਿੰਦਾ ਯਾਨੀ ਕਿ ਤੱਕਰ ਦੀ ਠੀਕ ਹੈ ਲਓ ਜੀ ਉਸਤਾਦ ਉਹਨਾਂ ਦੇ ਮਾਸ਼ਾਅੱਲਾ ਸਲਾਰੇ ਕਬੂਤਰ ਨੇ ਕਿੰਨੀ ਦੇਰ ਤੋਂ ਤੁਹਾਡੇ ਕੋਲ ਨੇ ਸਾਜੀ ਇਹ ਸਾਰੇ ਕਬੂਤਰ ਤੇ ਬਹੁਤ ਹੀ ਯਾਨੀ ਕਿ ਨੇ ਪੁਰਾਣੇ ਅੱਛਾ ਜੀ ਜਦੋਂ ਦਾ ਤੂੰ ਮੇਰੇ ਕੋਲ ਆਇਆ ਤੇ ਤੂੰ ਦੂਸਰਾ ਕਬੂਤਰ ਕੋਈ ਮੇਰੇ ਕੋਲ ਆ ਕੇ ਜੇ ਕੋਈ ਥੱਕਿਆ ਹੋਵੇ ਤੇ ਨਹੀਂ ਨਹੀਂ ਬਿਲਕੁਲ ਇਸ ਤਰ੍ਹਾਂ ਹੀ ਜਾਂ ਲਾਲ ਅੱਖ ਦੇ ਕਬੂਤਰ ਹੋਣਗੇ ਜਾਂ ਮੇਰੇ ਕੋਲ ਇਹ ਕਬੂਤਰ ਨੇ ਬੜੀ ਹੁਣ ਇਸ ਟਾਈਮ ਇਹਦੇ 21 ਧੀਆਂ ਪੁੱਤਰ
ਧੀਆਂ ਪੁੱਤਰ ਮੇਰੇ ਕੋਲ ਜੋੜੇ ਪਏ ਨੇ ਇਸ ਕਬੂਤਰ ਦੇ ਤੇ ਅੱਜ ਵੀ ਇਹ ਪੱਠਾ ਜਾਣੀ ਕੇ ਲੱਗਦਾ ਬਰੀਡਰ ਕਬੂਤਰ ਦੀ ਇਹ ਨਿਸ਼ਾਨੀ ਹੈ ਨਾ ਉਹਨੂੰ ਪਲਕ ਚੜਨੀ ਹੈ ਨਾ ਉਹਨੂੰ ਨਾਸ ਕਰਨੀ ਹੈ ਅੱਗ ਦਾ ਤੁਸੀਂ ਵੇਖ ਲਓ ਕਿ ਅੱਜ ਤੁਹਾਨੂੰ ਲੱਗਦਾ ਕਿ ਫਿਰੋਜ਼ਪੁਰੀ ਜਾਣੀ ਕੇ ਹਾਂਜੀ ਲੱਗ ਰਿਹਾ ਆਪਣੀ ਜਵਾਨੀ ਚ ਬਿਲਕੁਲ ਚਿੱਟੀ ਦੁੱਧ ਚਾਂਦੀ ਆਟਾ ਕਬੂਤਰ ਲਿਆਓ ਮੈਂ ਇਹਦਾ ਜ਼ਰਾ ਸ਼ੌਕ ਕਰਾਉਂਦਾ ਹਲਾਣਾ ਨੀ ਦੋਨੋ ਹੱਥ ਮੋਬਾਇਲ ਨੂੰ ਰੱਖ ਲੋ ਇਸ ਤਰ੍ਹਾਂ ਉਹ ਨਹੀਂ ਲੇਗਾ ਕਲਿਕ ਕਰੋ ਵਿਚ ਲੋ ਜੀ ਦੋਸਤੋ ਦੇਖੋ ਅੱਖਾਂ ਦੇ ਵਿਚ ਰਿੰਗ ਕੈਸੇ ਨੇ ਪਲਕ ਦਾ ਸਟਾਈਲ ਕੈਸਾ ਹੱਥ ਨੀ ਜਾਂਦਾ ਬਹੁਤ ਹੀ ਖੂਬਸੂਰਤ ਅੱਖ ਆ ਕਬੂਤਰ ਦੀ ਦੂਰ ਵੀ ਕਰੋ ਜ਼ਰਾ ਥੋੜਾ ਜਿਹਾ ਬਸ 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 ਜੀ ਦੋਸਤੋ ਇਸ ਤੋਂ ਪਹਿਲੇ ਇਹਨਾਂ ਕਬੂਤਰਾਂ ਦਾ ਇੰਨਾ ਕਲੀਅਰ ਸ਼ੌਕ ਨੀ ਤੁਸੀਂ ਕਦੀ ਦੇਖਿਆ ਹੋਏਗਾ ਇਨਸ਼ਾਅੱਲਾ ਅੱਜ ਤੁਹਾਨੂੰ ਇੱਕ ਮਿਸਾਲੀ ਔਰ ਯਾਦਗਾਰ ਸ਼ੌਕ ਮੈਂ ਕਰਵਾ ਦੇਣ ਲੱਗਾ 702 ਵਾਚਿੰਗ ਵਿਊ ਨੇ ਸਾਡੇ ਨਾਲ ਸਾਰੇ ਔਰ ਇਨਸ਼ਾਅੱਲਾ ਤਾਲਾ ਚੱਲਦੇ ਚੱਲਦੇ ਹੀ 10,000 ਬੰਦਾ ਦੇਖ ਲੇਗਾ ਵੀਡੀਓ ਇਨਸ਼ਾਅੱਲਾ ਐਸਾ ਪ੍ਰੋਗਰਾਮ ਹੋਏਗਾ ਕਲਿੱਕ ਕਰੋ ਭਾਈ ਜ਼ਰਾ ਫੋਕਸ ਵੀਡੀਓ ਨੂੰ ਛੱਡ ਜਾਓ ਕਲਿੱਕ ਇਹਦਾ ਮੋਰਾ ਬੜਾ ਖੂਬਸੂਰਤ ਔਰ ਬਾਕੀ ਉਸਤਾਦ ਜੀ ਇੰਝ ਅੰਗਰੇਜ਼ ਹੀ ਨੇ ਸਾਰੇ ਇਹ ਤੀਸਰੇ ਅਸਮਾਨ ਦੇ ਕਬੂਤਰ ਨੇ ਇਹਨਾਂ ਨੂੰ ਬਾਹਰੋਂ ਚਾਰ ਚਾਰ ਪਰਾਂ ਨੂੰ ਬਕਸੂਆ ਲਾਉਣ ਲਾ ਇਹਨਾਂ ਦੇ ਬੱਬਰ ਚ ਜਾਂ ਪਰਵਾਹ ਦੇ ਚੜੇ ਹੋਣੇ ਕਬੂਤਰ ਤੇ ਦਿਹਾੜੀ ਕਰ ਜਾਂਦੇ ਨੇ ਲੋ ਜੀ ਦੋਸਤੋ ਦੇਖੋ ਤੁਸੀਂ ਉਸਤਾਦ ਜੀ ਇਹਦੇ ਪਰ ਨੂੰ ਤੁਸੀਂ ਕੀ ਕਹੋਗੇ ਤੁਸੀਂ ਭਾਈ ਆਪਣੀ ਜਗ੍ਹਾ ਰਹਿਣਾ ਮੈਂ ਪਰ ਕਰ ਇਹ ਚਰਕ ਪਰ ਜੀ ਦੋਸਤੋ ਦੇਖੋ ਤੁਸੀਂ ਉੱਤੋਂ ਜਾ ਕੇ ਕੀ ਐਕਸ਼ਨ ਕਰ ਰਹੇ ਨੇ ਪਰ ਔਰ ਬਗਲਾਂ ਦੇਖੋ ਇਹ ਸਕਰੀਨਸ਼ਾਟ ਲੈਣ ਵਾਲੀ ਬਗਲ ਹੈ ਜਿਹਨੇ ਜਿਹਨੇ ਯਾਦ ਕਰ ਲਈ ਜਿਹਨੇ ਜਿਹਨੇ ਬਣਾ ਲਈ ਜਿਹਨੇ ਜਿਹਨੇ ਸਿਲੈਕਟ ਕਰ ਲਈ ਇਨਸ਼ਾਅੱਲਾ ਤਾਲਾ ਉਹਦੇ ਕਬੂਤਰਾਂ 'ਚ ਪਰਵਾਜ਼ ਨਹੀਂ ਕਦੀ ਮੁੱਕੇਗੀ ਔਰ ਬਾਹਰ ਦੇ ਪਰ ਔਰ ਹਾਈਟ ਦੇਖੋ ਪਰਾਂ ਦੀ ਲੈਂਥ ਦੇਖੋ ਕੈਸੀ ਲੈਂਥ ਹੈ ਉਹਦੇ ਪਰ ਦੀ ਉਹਦੀ ਦੁੰਮ ਦੇਖੋ ਸਾਧ ਨੇ ਬਰੀਡ ਬਣਾਈ ਹੈ ਅਤੇ ਉਹ ਬੈਲੈਂਸ ਦੇਖੋ ਔਰ ਮੇਰੇ ਨਜ਼ਦੀਕ ਸਭ ਤੋਂ ਵੱਡਾ ਜਿਹੜਾ ਫਾਲਟ ਹੈ ਨਾ ਕਬੂਤਰਬਾਜ਼ੀ ਜਿਹੜਾ ਬਹੁਤ ਘੱਟ ਨਿਕਲਦਾ ਉਹ ਦੁੰਮ ਦਾ ਖਰਾਬ ਹੋਣਾ ਹੀ ਹੈ ਇਹ ਕਿਤੇ ਨਾ ਕਿਤੇ ਜਿੰਨੀ ਮਰਜ਼ੀ ਬਰੀਡ ਹੋਵੇ ਅਗਰ ਦੁੰਮ ਸਹੀ ਅੱਛੀ ਨਾ ਹੋਵੇ ਦੋਨਾਂ 'ਚੋਂ ਇੱਕ ਦੀ ਵੀ ਤਾਂ ਜਾਂਦਾ ਨਹੀਂ ਲਓ ਜੀ ਦੇਖੋ ਇੱਕ ਸੈਕਿੰਡ ਜੀ ਉਸਤਾਦ ਜੀ ਦੂਸਰਾ ਕਿਹੜਾ ਇਹ ਵੀ ਇਹੀ ਖਾਨਦਾਨ ਇਹਨੂੰ ਕੀ ਕਹਿੰਦੇ ਹੋ ਤੁਸੀਂ ਖਾਨਦਾਨ ਇਹੋ ਹੀ ਸਭ ਚ ਪਰ ਇਹੋ ਹੀ ਮੈਂ ਜਾਣੀ ਕਿ ਸਾਜੀ ਇਹਨਾਂ ਨੂੰ ਧੁੱਪ ਵੀ ਨਹੀਂ ਲੱਗਦੀ ਅੰਦਰ ਔਰ ਫਿਰ ਵੀ ਇੰਨੇ ਨਰਮ ਔਰ ਇੰਨੇ ਸਾਫ਼ ਔਰ ਇੰਨੇ ਉਸਤਾਦ ਅੱਕੀ ਇਹਨਾਂ ਦੇ ਸਰਾਣੇ ਯਾਨੀ ਕਿ ਬੈਠਾ ਜਨਾਬ ਠੀਕ ਹੋ ਗਿਆ ਇਹ ਕਬੂਤਰ ਨਹੀਂ ਮੇਰੀ ਔਲਾਦ ਨੇ ਮਾਸ਼ਾਅੱਲਾ ਹਾਂਜੀ ਹੋਰ ਕਲੋਜ਼ ਕਰੋ ਹਾਂਜੀ ਲੋਕੀ ਦੇ ਸ਼ੌਕ ਵਾਸਤੇ ਕਬੂਤਰ ਰੱਖੇ ਨੇ ਇਹਨਾਂ ਕਬੂਤਰਾਂ ਨੇ ਮੈਨੂੰ ਯਾਨੀ ਕਿ ਵਾਹ ਹਾਂਜੀ ਜੀ ਬੇਟੀ ਨੇ ਉਸਤਾਦ ਜੀ ਇਹ ਕਿਹੜੇ ਕਬੂਤਰ ਨੂੰ ਕੀ ਕਹਿੰਦੇ ਕਲਿੱਕ ਕਰੋ ਜੀ ਮਹਿਰਾਂ ਵਾਲੇ ਕਬੂਤਰ ਨਹੀਂ ਜਾਣੇ ਜਨਾਬ ਹਟਿਆੜੀ ਕਬੂਤਰ ਨੇ ਖਾਰੀਆਂ ਸਰਾਏ ਆਲਮਗੀਰ ਜੇਲਮ ਇਹਨਾਂ ਨੂੰ ਅਨਮੋਲ ਦੇ ਨਾਂ ਤੋਂ ਉੱਥੇ ਜਾਣਿਆ ਜਾਂਦਾ ਜਨਾਬ ਕਈ ਮੇਰੇ ਦੋਸਤਾਂ ਨੂੰ ਵੀ ਪਤਾ ਕਿ 007 ਯਾਨੀ ਕਿ 7 ਵੀ ਇਹਨਾਂ ਦਾ ਨਾਂ 007 ਹਾਂਜੀ ਤੇ ਇਹ ਜਿੱਥੇ ਵੀ ਇਹ ਕਬੂਤਰ ਛੱਡੇ ਗਏ ਨੇ ਤੇ ਆਪਣੇ ਜ਼ਿਲ੍ਹੇ 'ਚ ਚੈਂਪੀਅਨ ਹੋਏ ਨੇ ਵਾਹ ਜੀ ਹਾਂਜੀ ਜ਼ਰਾ ਦੂਰ ਕਰੋ ਜੀ ਇਹ ਮੇਰੇ ਜਿਹੜੇ ਸ਼ਾਗਿਰਦ ਨੇ ਸੈਯਦ ਬਾਦਸ਼ਾਹ ਉਹਨਾਂ ਕੋਲ ਵੀ ਇਹ ਕਬੂਤਰਾਂ ਦੀ ਬਰੀਡ ਮੌਜੂਦ ਹੈ ਮਾਸ਼ਾਅੱਲਾ
जी दोस्तों देखो तुसी के कबूतरा नू अजान हो रही है, मैं हुण बोलांगा नहीं, सिर्फ तुसी शौक करोगे। ये पकड़ो यार। अच्छा जी, ऐ भी साथ जी। हाँ जी, ये होई बिलाल लड़। 007 मेरे जो सिगरेट मेरा ना सिगरेट ना जी वाह वाह शाह रब वाला ओना को भी है ब्रीड जाने के और क्लोज कर लो। हाँ जी, कम से कम अद्धा घंटा हो गया सानू, अद्धे घंटे तो 600 तो थले बंदा वाचिंग व्यू थले नहीं आया, 600 बंदा स्टिल खड़ा साडे नाल सानू देख रहे। बस तो जी ये मोहरा देखो दोस्तों, माटी है, माटी फेवरेट, और बाकी जिसम जेड़ा उस्ताद ने दसिया वो ही है। सब तो पहले जेड़ा देखा सलारा है वो कुत्ते। वाह जी, भैन भी नहीं पड़ गई साजी। हां जी, प्यो दी भी क्लास तो उत्ते कड़ा है बच्चा साजी, तेरे जोड़ा लाना है इससे नु ते जान के चाहे ते कहंदे। दूर करो बस। उस्ताद जी बड़े बड़े कुंदे कबूतरा दे देखे है मैं, और भी हॉट फेवरेट कुंदा मैं भाई, तुसी नहीं मोबाइल लाना ठीक है, मैं मतलब खुद ही ना अपना हाथ की डायरेक्शन करांगा, तुसी फोन इथे रखना जिथे है बस। साथ जी बड़ी डायरेक्शन की थी और बड़ा ही कुंदा लाया अल्लाह पाक ने, फड़िया तुसी ओदा वेट तुसी देखो इहदी सीनरी हड्डी जिहड़ी तुहाडी तली तैयार ही ओह उस चीज नूं मैं क्या क्या बात जी। दोस्तों देखो कैसे पर कुंदे ने जदों इन्हां कबूतरे ते, और फिर सारे पर लॉक ने उपरों, कोई कबूतर दा लॉक पर दा खुला नहीं देख लो, ना कोई किसी दे पर नूं छड्ड रिहा, और आ लाल पर जिहड़ा आंदा ना ये अपनी मिसाल आप है, जिथे मर्जी आ जाए कसूरियां च आ जाए टैडियां च आ जाए इन्हें अपनी क्वालिटियां नहीं छड्डनियां होंदियां। सर जी ये लाल पर दे बारे की कहोगे? सर ये असी आतिश पर कहने हैं कि गर्मी का जरा गर्मी का जरा कुंदा ना वो है वे जिस कबूतर च आवे। अच्छा, ए सारे जी भैन है उस कबूतर की थी। वाह जी दोस्तों, माटी का मुंह तो देखो तुसी, मेरा ख्याल एक इंच में रखिया है पूरा जरा इंच पोटा लम्बा, ऐसे माटी का मुंह एडा लम्बा ऐसा मोरा, दूर करो भाई जरा पूरा पहले मुंह दिखाओ। जी दोस्तों देखो तुसी माटी का मुंह किटा चंगा भला मुंह है माशाल्लाह, देखो एक इंच पूरा मोरा है। क्लोज करो भाई, वाह जी जी जान भाई बदल के रखता सारी सब कुछ।
ਦੂਰ ਕਰੋ ਜੀ। ਵਾਹ ਜੀ ਜੀ ਦੋਸਤੋ ਦੇਖੋ ਪਾਰਕ ਹੁੰਦਾ बड़े राल कबूतर बना ले उस्ताद बहुत आला था जी। और जिसम इस तरह जिसने मतलब परवाजी कबूतर का हुंदा बल्ले बल्ले ताजी ते मलका ही लाया मुबसर फड़ के मलका दी क्या बात है क्लोज करो जी मैं मादी का नाम मलका रखिया उस्ताद जी का हाथ च आई है तो मजा ही आ गया दूर करो जी जरा साथ जी मलका अनोखी नी हां जी अनोखी जी बिस्मिल्लाह बरकत वाह इन्हां नूं उस्ताद होनी फड़दे भी नहीं मेरे ख्याल नाल इन्हां बस जैन ऐसे कोड़े कबूतर ने के दूसरा बंदा जी माशाल्लाह देखो जी कैसे पार्क होने ने मलका देखो वाह जी वाह क्लिक करो भाई जरा पर भी चढ़न दी है देखो चाड़ भी दिता है माशाल्लाह ये तो मलका का पूरा मुंह दिखाओ जी जरा इत्थे आ जेड़ा दूसरा कबूतर देखा ना ए ओदी थी अच्छा जी हाँ जी लो भाई ये जोड़े का शौक कसरत कबूतर पे तिरासी नंबर जी दूर करो भाई वाह जी माशाल्लाह बड़ा कबूतर है उस्ताद जी हाँ जी इधर रिजल्ट बहुत अच्छा जैन भाई इधर रिजल्ट बहुत अच्छा और वजन नाम जी कुछ चीज जी सर लाइट वेट हाँ लाइट वेट बड़ा जोड़ा उस्ताद उन्होंने लाता दूर करो जी बहुत अला कबूतर जी जिथे जिथे लगे ना नस्ला सुभाग दे हां जी कबूतर जिसम पर अख हड्डी जोड़ दुम बहुत वधिया मुरजान भाई आ कबूतर नु गौर ना देखो
ਸਰ ਜੀ ਇਹ ਕਿਹੜੇ ਕਬੂਤਰ ਨੇ ਕਰੀਬ ਕਰੋ ਜੀ ਕਚਾਰੀ ਕਬੂਤਰ ਜੀ ਇਹ ਕਾਲੂ ਉਹ ਕਾਲੂ ਲਿਆ ਫੜ ਕੇ ਮੈਨੂੰ ਦੱਸੋ ਆਪਣੇ ਕਾਲੂ ਆਪਣੇ ਲੱਭਿਆ ਦੂਰ ਕਰੋ ਬਾਈ ਜੀ ਸਰ ਜੀ ਅਹਿਮਦ ਦੀ ਲੱਗੀ ਇਹਦੇ ਨਾਲ लो जी दोस्तों माजी देखो साहब ने कबूतरी लाई है ऐसे ऐसे सलारे बच्चे कढ़ेगी परेशान कर देगी हैरान कर देगी करीब करो जी जरा बड़ी बड़ी कबूतरी दूर करो जी जरा ਸਾਜੀ ਕੱਟੇ ਕਿਉਂ ਨੇ ਵਿੱਚੋਂ ਇਹ ਸਰ ਇਸ ਵਾਸਤੇ ਕੱਟੇ ਨੇ ਕਿ ਫੱਟੀ ਤੇ ਜਾ ਕੇ ਜਾਂਦੇ ਨੇ ਬੜੇ ਕੋੜੇ ਕਬੂਤਰ ਅੱਛਾ ਜੀ ਥੱਲੇ ਬਰੀਡ ਨਹੀਂ ਕਰਦੇ ਇਹ ਕਿਹੜੇ ਜੀ ਇਹ ਵੀ ਸਰ ਇਹਨਾਂ ਚੋਂ ਕਾਲੂ ਇਹਦੀ ਕਿੰਨੀ ਉਮਰ ਹੋਣੀ ਸਰ ਜੀ ਇਹ ਕੋਈ ਹੋਣਾ ਤਕਰੀਬਨ ਕੋਈ 2 ਸਾਲ ਬਹੁਤ ਸਰ ਜੀ ਬਹੁਤ ਪਸੰਦ ਆਇਆ ਐਂਡ ਕਰਤੀ ਸੁਭਾਨ ਅੱਲਾ ਲਓ ਜੀ ਦੋਸਤੋ ਟੈਡੀ ਕਬੂਤਰ ਦੇਖੋ ਇਸ ਕਬੂਤਰ ਨੇ ਮੈਨੂੰ ਤਬੀਅਤ ਮੇਰੀ ਖੁਸ਼ ਕਰ ਦਿੱਤੀ ਕਰੀਬ ਕਰੋ ਜੀ ਜ਼ਰਾ ਸਾਹ ਜੀ ਮੇਲਾ ਲੁੱਟ ਲਿਆ ਸਾਰੇ ਪੂਰੀ ਲਾਈਨ ਅਲਹਮਦੁਲਿਲਾ ਮੈਂ ਤੁਹਾਨੂੰ ਇਹਦੇ 8-10 ਇਸ ਲੈਜੈਂਡ ਦਾ ਜ਼ੈਨ 0 ਕਲੀ ਤੋਂ ਲੈ ਕੇ ਚਿੜਦੇ ਖੁੱਡੇ ਚ ਰਹਿਣ ਇਹ ਮੈਦਾਨ ਮਾਰ ਕੇ ਬੈਣਗੇ ਲੋ ਜੀ ਦੋਸਤੋ ਇਹ ਕਾਲਾ ਅੱਜ ਦਾ ਮੇਰਾ ਫੇਵਰਟ ਕਬੂਤਰ ਸਾਡੀਆਂ ਲੈਣਾ ਮੇਰਾ ਬੇਟਾ ਜਿਹੜਾ ਮੁਦੱਸਰ ਅਕਰਮਕੀ ਉਹਦੀ ਪਸੰਦ ਆ ਹਾਰਟ ਤੁਹਾਡੇ ਕੁੱਡੇ ਦਾ ਹਾਰਟ ਫੇਵਰਟ ਕਬੂਤਰ ਹੈ ਉਹਦੀ ਪਸੰਦ ਆ ਕੀ ਬਾਤ ਦੂਰ ਕਰੋ ਜੀ ਜਰਾ ਲੋ ਜੀ ਲੋਕ ਦੇਖ ਲੋ ਪਹਿਲੇ ਕਬੂਤਰ ਲੋ ਜੀ ਦੋਸਤੋ ਦੇਖੋ ਕਬੂਤਰ ਤੇ ਲੈਂਥ ਲੱਗੀ ਹੋਈ ਉਹਦੇ ਪਰਾਂ ਨੂੰ ਔਰ ਵੜ ਕੇ ਉੱਡਣ ਵਾਲਾ ਨਾ ਕਮਾਲ ਹੈ ਮਾਸ਼ਾਅੱਲਾ ਜੀ ਸਾਹ ਜੀ ਹੈ ਜੀ ਲਓ ਜੀ ਇਹ ਕੱਲੀ ਬੜੀ ਹੈ ਨਕਲਾ ਬਣਾਉਣ ਲਈ ਸਾਹ ਜੀ ਕੱਲੀ ਬੜੀ ਹੈ ਬੜੇ ਬੜੇ ਖਰੇ ਬੱਚੇ ਪੈਦਾ ਕਰਦੇ ਹੋਣਗੇ ਕਬੂਤਰ ਪਰ ਕਬੂਤਰੀ ਵੀ ਜਵਾਬ ਨਹੀਂ ਕਰੀਬ ਕਰੋ ਜੀ ਹੋਰ ਕਰੀਬ ਕਰੋ ਜਾਣੇ ਦਾ ਸਟਰਕਚਰ ਦੇਖੋ ਕਬੂਤਰੀ ਦਾ ਦੂਰ ਕਰੋ ਬਾਈ ਜੀ ਦੋਸਤੋ ਦੇਖੋ ਕੁੰਡੇ ਲੱਗੇ ਲਓ ਜੀ ਉਮੀਦ ਆ ਸਾਰੇ ਦੋਸਤਾਂ ਨੂੰ ਸ਼ੌਕ ਦਾ ਜਿਹੜਾ ਇੱਕ ਕਲਿੱਪ ਔਰ ਸ਼ੌਕ ਦੀ ਜਿਹੜੀ ਹੈ ਸਾਡੀ ਕੋਸ਼ਿਸ਼ ਪਸੰਦ ਆਈ ਹੋਏਗੀ ਇੱਕ ਕਬੂਤਰ ਹੋਰ ਸ਼ੌਕ ਕਰਾਉਣਾ ਤੁਹਾਨੂੰ ਇਹ ਇਹਨਾਂ ਦੀ ਮਾਂ ਹੈ ਨਾ ਜੀ ਮਾਂ ਵਾਹ ਜੀ ਵਾਹ ਜੀ ਦੋਸਤੋ ਦੇਖੋ ਅੱਖ ਦਾ ਜਿਹੜਾ ਤਿਲ ਆ ਉਹ ਕਿੱਥੇ ਆ ਹਾਂਜੀ ਕਰੋ ਜੂਮ ਹੈਗਾ ਸੈਂਟਰ ਦੇ ਵਿੱਚ ਕਿ ਨਹੀਂ ਜੀ ਦੂਰ ਕਰੋ ਕਰ ਦੀ ਕਰ ਦੋ ਕਰ ਦੋ ਕਰ ਦੋ ਕਰ ਦੋ ਕਰ ਦੋ ਬਸ ਇਹ ਜਿਹੜਾ ਪੱਟੀ ਪਟਾ ਤੁਸੀਂ ਦੇਖਿਆ ਹੈ ਉਹ ਨਦੀ ਮਾਂ ਹੈ ਵਾਹ ਸਾਹਿਬ
जी उस्ताद जी ओके फिनिश एक कबूतर हाँ ठीक करीब करो जी करीब करो जी दूर करो जी जरा जी उस्ताद जी वाह जी वाह करीब करो जी दूर करो इधर लो जी दोस्तों ए एक कंप्लीट कुंदा जे कबूतरी दा ये मिसाल किस्म दी कबूतरी है देखो अच्छा सारी हूँ ब्रीडिंग दे विच तुहाडे कोल टोटल किन्ने कबूतर जेड़े ने ओ किन्ने पेयर वगैरह तुसी लाए ने साडे कोल जनाब ए जेड़े इस टाइम जेड़े कमरे च कबूतर लगे ने हां जी ये 72 जोड़े जन के बीच लगे ठीक हो गया लो भाई जी दोस्तों थानू मैं अंदर अंदर का भी शौक करवाना उस्ताद का जेड़ा अंदर का ब्रीडिंग सैटअप है कुछ और उस तो बाद तुहाडे कोल इजाजत लवांगे उस्ताद होना ने कबूतर अपने बनाए ने और अंदर ही अंदर है अपने जादू चला रहे ने देखो कबूतर नहीं है खड़े होने का स्टाइल थले कबूतर भी खड़ा जी दोस्तों देखो जी दोस्तों देखो कबूतर का कलर कबूतर की बॉडी स्ट्रक्चर कबूतर की शेप अपनी मिसाल आप उपर कबूतर खड़े ने इस तरह बैठे ने देखो दुम्मा देखो इन्हों दे जिसम देखो इन्हों दे कलर देखो
माशाल्लाह। साजी आया वो कबूतरी ना जी वाह जिसको आपने नाम दिया जी दोस्तों उस्ताद होना दा नाल शिगिर्दे भाई ने छोटे दोस्त ने छोटे फैसला बहुत तो आदमी के निकल आई डिश ऐसे अच्छा अच्छा वाह सलाम क्या हाल भाई ठीक ठाक जी ठीक है भाई भाई जरा इधर भी और जी है साधु ने कुछ पट्टियां पट्टे भी इथे कटे हुए ने ब्रीडिंग दे विच अपने जोहर दिखा रहे हैं माशाल्लाह वाह जी वाह असल तो खजाना जेड़ा ना उस्ताद दा इत्थे है कबूतरां दी तुसी लुक देखो कबूतरां दी कबूतरां दे तुसी मोहरे देखो लत्तां दा स्टाइल देखो सुभान अल्लाह जी माशाल्लाह वजिया पट्ठी देखो माशाल्लाह कैसी बंतर दी पट्ठी है बड़ा मोरा है बड़ा जिस्म है माशाल्लाह ओ पीछे भी देखो सुभान अल्लाह जी कमाल दा लो जी दोस्तों उम्मीद है तुहानू साडा अज दा शौक अज दा सैगमेंट और अज दी साडी इस लाइव कवरेज तुहानू पसंद आई होएगी ते अपना ख्याल रखियो एक छोटा जिहा होर तुहानू स्टोर रूम तुहानू मैं दिखाना उस्ताद होना दा जिथे उस्ताद होना ही अपने बच्चे वगैरा पट्ठियां पट्ठे वगैरा जिहड़े ओह अंदर कढ के इत्थे रेडी करदे ने इत्थे मतलब ओह जवान हुंदे ने और इत्थे ही पूरा जिहड़ा जिहड़ा इत्थों पूरा नरमा दी बन जांदा मेरे ख्याल नाल ओही वापस जांदा इस तरह साजी अंदर सारे बच्चे ने नाल पट्ठियां पट्ठे ने नीचे भी सारी ऐ बच्चे वगैरह उस्ताद होना ने जेडे कबूतरा दे निकले ने ओह लगा छड्डे ने लो जी बहुत बहुत शुक्रिया सारे दोस्त इनू देखना इनू सुनना ते तुहानू उम्मीद है मजा भी आएगा और तुसी कहोगे कि अज दा जिहड़ा शौक होया मसाली हो गया हैप्पी संडे हो गया ते बहुत बहुत शुक्रिया अपना ख्याल रखियो दोबारा मुलाकात होएगी इसे तरह किसे लैजेंड उस्ताद ना किसे सीनियर उस्ताद ना तुहानू मजा आएगा शौक दा भी और साडा मकसद और साडा काम दा जिहड़ा स्टाइल है ओह वी इही है कि फायदा हो सके बेहतरी हो सके ताकि असी इस सिलसिले नूं अगे चला सकीए बहुत बहुत शुक्रिया अपना ख्याल रखियो जी और लास्ट ते मेरी एक रिक्वेस्ट है सारे दोस्तों नूं देखो मेरी एक अच्छी कह लो बुरी आदत कह लो मैं अपने लाइव सैगमेंट दे विच कोई भी दोस्त किसे लई भी कोई रोंग कमेंट करदा कोई तनकीदी गल करदा जिहड़ी कि मैनूं पसंद नहीं आंदी मैं उस बंदे नूं बगैर किसे वार्निंग तो ब्लॉक कर दिंदा और मैं अपने लाइव दे विच जिहड़ा ना उहनूं ऐड नहीं रखदा ते कोशिश करिया करो कि मुसबत किरदार रवे कोशिश करिया करो कि अच्छी गल अगर कोई कवे उन्हें सुनो समझो अगर समझ नहीं आ रही तुहाडी समझ तो आउट है ते बस उस गल नूं छड्ड दिओ ना कि उन्हें करेदो या उहदे ते मतलब कोई ऐसा कमेंट करो जिहदे च अगले की दिल जारी होए ते असीं तुहाडे वास्ते इत्थे बैठे हां तुहानूं शौक कराने हां और साडा मकसद सिर्फ और सिर्फ तुहानूं
अच्छी तो अच्छी सर्विस प्रोवाइड करना और तुहाडे शौक नूं वधाउणा है। ते बहुत बहुत शुक्रिया, उम्मीद है सारे ना गुजरिया टाइम पसंद आया होएगा। बड़ी मेहरबानी, बहुत बहुत शुक्रिया, अल्लाह हाफिज़।